जस टीवी देख रहे हो तुसीं, मैं केपी सिंह। अज दा मुद्दा वे तुहाडा सब दा स्वागत करदा। किसान संघर्ष ते केंद्र सरकार विचाले डेडलॉक लगातार बनिया होया। 200 दिन पार हो चुके हैं, 7वें महीने वे संघर्ष है, 7 महीने पूरे होने वाले है। तकरीबन 500 जाना जा चुकी हैं। उस सब दे बावजूद अजे तक 22 जनवरी तो बाद गलबात नहीं हुई। खेतीबाड़ी मंत्री नरेंद्र तोमर कहते हैं कि गलबात लई असीं तैयार हैं, भावें रात नूं आ जाण किसान जथेबंदियां। मनोहरा खट्टर कहते हैं कि अनैतिकता दीआं हद्दां पार कर रहा किसान संघर्ष, ते किसान जथेबंदियां दे विच इक सुर उठदा कि सियासी लीडरां नूं बैन कर दो, पिंडां च वड़न नहीं देना का। एक सुर यह कहिंदा कि सिर्फ बीजेपी ते बीजेपी दे नाल लगते सहयोगी ताला उन्हां लई इह बैन हैगा। बहुत सारे सवाल है, सवाल वड्डा इक्को पुछांगे, अनलॉक किवें होवे, डेडलॉक। हाथ जोड़ के अपील करते हैं कि सारे पिंड वालियां नूं भी जिहड़े पिंडां च आउंदे आ इहनां नूं रोकिया जावे। जिहड़ा संघर्ष लड़िया होया पहला उस संघर्ष वल ध्यान देईए। फटाफट तुहानूं पॉइंटर दस दिए, तो उस तो बाद खास मेहमान साडा मौजूद होणगे। पॉइंटर ने अज दा मुद्दा किसान ते सियासतदान, किसान संघर्ष मुतलक नवीआं बयानबाजियां ते घमसान मचा होया। नरेंद्र तोमर खेतीबाड़ी मंत्री ने मुड़ कहा कि रपील नूं छड्ड के असीं गलबात लई तैयार हाँ, जदों मर्जी आ जाओ, रात नूं वी दरवाजे खुले आ। तो मनोहरा खट्टर हरियाणा के मुख्यमंत्री कहिंदे अंदोलन च हिंसक के नाल अनैतिक गतिविधियां जिहड़ियां वध चुकियां, तो मैं आपदे सूबे के हालात खराब नहीं होण दूंगा, यह मनोहरा खट्टर कह रहा है। संयुक्त किसान मोर्चे के हवाले नाल हरमीत सिंह कादियां का वड्डा बयान आया, पिंडां च सियासतदानां दी नो एंट्री है। तो पर हरमीत सिंह कादियां दे इस बयान तो बाद सोशल मीडिया के पेज जरिए किसान एकता मोर्चा ने इस ऐलान नूं खारिज कर दिता है। उन्होंने इस ऐलान नूं खारिज करदिआं यह किहा कि सिर्फ बीजेपी ते बीजेपी दे सहयोगी दलां वास्ते यह सारा बयान हैगा। तो दिल्ली बॉर्डर ते किसान संघर्ष 200 दिन पार कर चुके हैं, तकरीबन 500 जाना जा चुकी हैं, तो बहुत सारे सवाल है जिहड़े वह लगातार कायम है कि 22 जनवरी तो बाद केंद्र सरकार अते किसान जथेबंदियां दी गलबात रुकी हुई है। 22 जनवरी तो बाद 26 जनवरी आई, 26 जनवरी तो बाद वार वार 26 आ रही है, पर उसके बावजूद गलबात नहीं तुर रही। 21 मई को किसान मोर्चे वालों प्रधानमंत्री को लिखी चिट्ठी का कोई जवाब नहीं मिला। इस चिट्ठी ते भी किसान जथेबंदियों में मतभेद आ गए सी, पर उस तो बाद कार्रवाई भी की गई है। तो किसान जथेबंदियां कहिंदियां असीं डेमोक्रेटिक तरीके चलते हैं, तो अगे भी चलते रहेंगे। बहुत सारे सवाल है, तो इन सवालों के विचाले बहुत ही खास मेहमान साडे नाल मौजूद हैगे हरमीत सिंह कातियां, जिहड़े कि तीजी पीढ़ी वजों इस किसान जथेबंदियों की नुमाइंदगी करते पे है, जिहड़े किसानां दे हक्कां दी गल करते पे। हरमीत सिंह कादियां लगातार इस मोर्चे नाल सरगर्म है। हरमीत सिंह कादियां, तुहाडा बहुत स्वागत है सर। बहुत बहुत स्वागत जी, सारे स्रोतियां नूं सति श्री अकाल। सति श्री अकाल जी। हरमीत सिंह कादियां, मैं जे सवाल इत्थों शुरू करां, ते किसान जथेबंदियां दे आपस विच कोई मतभेद है गे? नहीं, मतभेद कोई नहीं हैगे। जिहड़ा कल फैसला होया उह 32 जथेबंदियां दा होया। 32 जथेबंदियां ने फैसला कीता भी जिहड़े साडे पंजाब दे विच जिहड़ी सियासत नूं भरमा गया, 22 दी सियासत कारण सियासतदान पिंडां च आ गए सीगे, उह पिंडां दे विच अपना प्रचार करदे आ अलग अलग तरीके नाल। साडी इक भाईचारक सांझ बणी हुई है, भला जित्तिया सरपंच आ भला हारिया सरपंच आ, पंचायतां ने इकट्ठे बैठ के फैसला कीता भी आपां 7-7 बंदे पिंड दे गिणती दे हिसाब नाल 10-10 बंदे 10 दिन उत्थे मोर्चे च भेजने ने, तो वह वारियां बनिया हुई चलदियां पईआं ने। एक भाईचारक सांझ इन्नी देर की चल रही है, असी सिर्फ एक अपील की किसानां नूं बई वह भाईचारक सांझ साडी बनी रहण दो, हाले तुसीं अपनी सियासत वाड़ो ना शहरां च वाड़ो, जिहड़े शहरां साडे सहयोगी वाड़ रहे ने। आउण वाले समय तक जद तक साडी वह 3 कानून ते MSP दे उत्ते कानून नहीं बणदा, ते 3 कानून वापस नहीं हुंदे जिहड़े काले कानून असीं कहिंदे आ, ते सरकार नूं लगातार वो लड़ाई लड़ रहे हैं जिहड़ी साडी मरन जीवन की लड़ाई है, क्योंकि जे कानून लग गए इलैक्शन आउंदे जांदे रहणियां ने, पर जे ये कानून लग गए तो साडा इत्थे ना फसल विकनी आ, ना जमीन रखण जोगी रहनी आ, ना किसान उत्थे गुजारा करेगा, वह सारा तहस नहस हो जूगा। भी तुसीं अपनी इलैक्शन 2022 बहुत दूर आ, तो ये अगे लैके जाओ, हाले साडे पिंडां च ना वड़ो। इहदा असीं अपील भी की किसानां नूं भी जिहड़े भी फोन आउंदे आ भी असीं तुहाडे पिंड च आउणा, उन्हां तों परहेज करो भी ना हाले साडे पिंडां च वड़ो, साडा हाले भाईचारा जिहड़ी लड़ाई लड़ रहा वह बहुत वड्डी लड़ाई आ। तुसीं हाले सियासी अपनियां रोटियां ना सेको, 2022 नूं उड़ीको, समय ते आओ के तुसीं आपदा जिहड़ा सियासीकरण करना, जिहड़ा सियासी पार्टियां ने आपदा कम्म करना हुंदा उह कर लिओ, पर साडा हाले ध्यान जिहड़ा उधर आ उधर ही रहण दो। कादियां साहब, इउं समझा मैं कि पंजाब दीआं किसान जथेबंदियां 32 है, ते संयुक्त किसान मोर्चे दे विचाले वखरेवां?
हाँ जी जिहड़े फैसला हुण 32 ने कीता आपदे पंजाब वास्ते फैसला करन दा हक वी रखदियां जे 32 जथेबंदियां पंजाब चों ने ते संयुक्त मोर्चे ने जिहड़ी कल अज मीटिंग होई आ उहदे चों ते वरेखा आया फर्क संयुक्त मोर्चे ने अपना बयान भी दिता पर उहदे बयान ते भी हाले क्वेश्चन मार्क आ ਉਹ ਕੱਲ ਜਾਂ ਪਰਸੋਂ ਤੱਕ ਤੁਹਾਡੇ ਪੂਰੇ ਕਲੈਰਿਟੀ ਕਰਦੇ ਕਿ ਦੇਵਾਂਗੇ ਕਿਉਂਕਿ 4:30 ਵਜੇ ਇਹ ਬਿਆਨ ਲੱਗ ਗਿਆ ਕਿਸਾਨ ਮੋਰਚੇ ਦੇ ਚੈਨਲ ਉੱਤੇ ਤੇ 6 ਵਜੇ ਤੱਕ ਮੀਟਿੰਗ ਚੱਲੀ ਆ ਤੇ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਉਹ ਬਿਆਨ ਕਿਵੇਂ ਲੱਗ ਗਿਆ ਪਹਿਲਾਂ ਕਿਹੜੇ ਹਿਸਾਬ ਨਾਲ ਲੱਗਿਆ ਇਹ ਵੀ ਸਾਡਾ ਕੁਐਸਚਨ ਉੱਥੇ ਕ੍ਰੀਏਟ ਹੋਊਗਾ ਹਾਲੇ ਕਾਦੀਆਂ ਸਾਹਿਬ ਸਵਾਲ ਇਸ ਕਰਕੇ ਕਿ ਤੁਸੀਂ ਆਪਦੇ ਬਿਆਨ ਦੇ ਵਿੱਚ ਕਿਹਾ ਸੀਗਾ ਐਸਕੇਐਮ ਵੱਲੋਂ ਫੈਸਲਾ ਇਹ ਤਾਂ ਸਵਾਲ ਹੈ ਐਸਕੇਐਮ ਪਿੱਛੇ ਕਿਉਂ ਹਟ ਗਿਆ ਸਰ ਫਿਰ ਸਵਾਲ ਤਾਂ ਇਸ ਕਰਕੇ ਆ ਐਸਕੇਐਮ ਜਿਹੜਾ ਕਹਿੰਦੇ ਆ ਜੀ ਸੁਤ ਮੋਰਚਾ ਤੌਰ ਤੇ ਜਿਹੜੀ 32 ਜਥੇਬੰਦੀਆਂ ਵਾ ਅਸੀਂ ਉਹਨਾਂ ਨੂੰ ਵੀ ਐਸਕੇਐਮ ਕਹਿੰਦੇ ਵੀ ਸੁਤ ਮੋਰਚਾ ਸਾਡਾ ਬਣਿਆ ਹੋਇਆ ਵਾ 32 ਦਾ ਜਿਹੜਾ ਆਪਾਂ ਨੈਸ਼ਨਲ ਲੈਵਲ ਤੇ ਸੁਤ ਕਿਸਾਨ ਮੋਰਚਾ ਕਹਿੰਦੇ ਆ ਜਿਹੜੀ ਮੀਟਿੰਗ ਆਪਾਂ ਲਾ ਕੇ ਐਸਕੇਐਮ ਨੂੰ ਕਹਿ ਦਿੰਦੇ ਆ ਉਹ ਇੱਕ ਭਾਰਤ ਸੰਬੰਧ ਚ ਬਣੀ ਆ ਇਸ ਕਰਕੇ ਜਿਹੜਾ ਸਾਡੇ 32 ਜਥੇਬੰਦੀਆਂ ਨੂੰ ਇੱਕ ਮੋਰਚਾ ਕੋਈ ਨਾਮ ਦਿੱਤਾ ਹੋਇਆ ਨਾ 32 ਜਥੇਬੰਦੀਆਂ ਆਪਾਂ ਵਰਡ ਯੂਜ਼ ਕਰ ਲਾਂਗੇ ਉਹ ਕਲੈਰਿਟੀ ਆ ਉਸ ਕਲੈਰਿਟੀ ਦੁਆਰਾ ਕਵਰ ਵੀ ਕੀਤੀ ਗਈ ਵੀ 32 ਜਥੇਬੰਦੀਆਂ ਦੀ ਮੀਟਿੰਗ ਹੋਈ ਆ 17 ਨੂੰ ਉਹਨਾਂ ਹੀ ਫੈਸਲਾ ਲੈਣਾ ਜਦੋਂ ਐਸਕੇਐਮ ਦੀ ਮੀਟਿੰਗ ਸੁਤ ਮੋਰਚਾ ਨੈਸ਼ਨਲ ਮੀਟਿੰਗ ਨਹੀਂ ਹੋਈ ਪੰਜਾਬ ਦੀ ਜਿਹੜੀ ਸੁਤ ਮੋਰਚੇ ਦੀ ਮੀਟਿੰਗ ਹੋਈ ਆ ਉਹਦਾ ਫੈਸਲਾ ਹੋ ਹਰਮੀਤ ਸਿੰਘ ਕਾਦੀਆਂ ਆਪਦੇ ਬਿਆਨ ਤੇ ਸਟੈਂਡ ਕਰਦੇ ਆ ਪੂਰਾ ਸਟੈਂਡ ਕਰਦੇ ਆ ਜਿਹੜਾ ਬਿਆਨ ਕੀਤਾ ਇੱਕ ਇੱਕ ਅੱਖਰ ਤੇ ਉੱਤੇ ਖੜੇ ਆ ਜੀ ਅਸੀਂ ਗੱਲ ਹਰਮੀਤ ਸਿੰਘ ਕਾਦੀਆਂ ਜ਼ਿਆਦਾ ਜੋਸ਼ ਵਿੱਚ ਬਿਆਨ ਦੇਗੇ ਜਾਂ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਫੈਸਲਾ ਜਾਂ ਕੁਝ ਜਥੇਬੰਦੀਆਂ ਦਾ ਫੈਸਲਾ ਸੀ ਤੇ ਹਰਮੀਤ ਸਿੰਘ ਕਾਦੀਆਂ ਨੂੰ ਅੱਗੇ ਕਰਤਾ ਬੋਲ ਦੋ ਤੁਸੀਂ ਨਹੀਂ ਮਤਾ ਪਾਸ ਹੋਇਆ ਜੀ ਮਤਾ ਪਾਸ ਹੋ ਕੇ ਉੱਥੇ ਸੁਤ ਮੋਰਚੇ ਦੇ ਵਿੱਚ ਪੀਸੀ ਹੋਈ ਆ ਮਤਾ ਵੀ ਪਾਸ ਹੋਇਆ ਪੀਸੀ ਵੀ ਹੋਇਆ ਉਸ ਤੋਂ ਬਾਅਦ ਮੇਰਾ ਬਿਆਨ ਹੋਇਆ ਜਿਹੜਾ ਵੀ 32 ਜਥੇਬੰਦੀਆਂ ਬਿਆਨ ਦੇਣਗੀਆਂ ਜਿਹੜਾ ਵੀ ਮਤਾ ਪਾਸ ਕਰਨਗੀਆਂ ਅਸੀਂ ਉਹਦਾ ਪ੍ਰਚਾਰ ਕਰਾਂਗੇ ਤੇ ਉਹਦੇ ਸਟੈਂਡ ਤੇ ਖੜਦੇ ਵੀ ਆ ਤੇ ਉਹ ਜੋ ਵੀ ਕਾਰਵਾਈ ਆਉਂਦੀ ਆ ਉਸ ਤੋਂ ਅਸੀਂ ਉਹਦੇ ਨਾਲ ਚੱਲਦੇ ਹਰਮੀਤ ਸਿੰਘ ਕਾਦੀਆਂ ਜਿਹੜੇ ਤੁਹਾਡੇ ਵਿਰੋਧੀ ਹੈ ਉਹ ਇਹੋ ਜਿਹੇ ਲੂਪ ਹੋ ਲੱਭਦੇ ਆ ਕਿ ਕਿਸਾਨ ਜਥੇਬੰਦੀਆਂ 'ਚ ਵਖਰੇਵਾਂ ਹੋਵੇ ਅੰਦੋਲਨ ਖਤਮ ਹੋਵੇ ਅੰਦੋਲਨ ਟੁੱਟੇ ਤਾਂ ਅਸੀਂ ਇਹਨਾਂ ਨੂੰ ਕਿਸਾਨਾਂ ਨੂੰ ਉੱਥੋਂ ਭਜਾ ਦਈਏ ਹਰਮੀਤ ਸਿੰਘ ਕਾਦੀਆਂ ਤੁਸੀਂ ਆਪ ਮੌਕੇ ਤਾਂ ਨਹੀਂ ਪ੍ਰਦਾਨ ਕਰ ਰਹੇ ਉਹਨਾਂ ਨੂੰ ਕਿਤੇ ਇਹ ਵਖਰੇਵੇਂ ਨਹੀਂ ਹੋਣੇ ਇਦਾਂ ਦੇ ਵਖਰੇਵੇਂ ਨਾ ਟੁੱਟਦੇ ਆ ਨਾ ਕੋਈ ਚੱਲਦੇ ਆ ਇਹ ਆਪਣੀ ਇੱਕ ਫੈਸਲਾਕੁਨ ਨਤੀਜੇ ਤੇ ਅਸੀਂ ਪਹੁੰਚੇ ਆ ਜੇ ਉਹ ਆਪਣੇ ਨਹੀਂ ਲਿਖਿਆ ਗਿਆ ਰਜਿਸਟਰ ਦੇ ਉੱਤੇ ਜਿਹੜੇ ਪੁਆਇੰਟ ਸਾਡੇ ਮੀਟਿੰਗ ਨੋਟ ਹੁੰਦੇ ਆ ਜਿਹੜੇ ਫੈਸਲੇ ਹੁੰਦੇ ਆ ਜੇ ਉਹ ਫੈਸਲੇ ਤੇ 32 ਜਥੇਬੰਦੀਆਂ ਆਪਣਾ ਫੈਸਲਾ ਕਰਕੇ ਉਸ ਤੋਂ ਬਾਅਦ ਸੁਤ ਮੋਰਚੇ 'ਚ ਲੈ ਕੇ ਜਾਂਦੀਆਂ ਜੇ ਉੱਥੇ ਨਹੀਂ ਪਾਸ ਹੁੰਦਾ ਤੇ ਉਹ ਸਟੈਂਡ ਕਰਦਾ ਪਰ ਜੇ 32 ਜਥੇਬੰਦੀਆਂ ਨੇ ਆਪਦਾ ਫੈਸਲਾ ਲੈਣਾ ਤੇ ਲਿੱਤਾ ਵੀ ਆ ਸਟੇਟ ਦੇ ਬੋਰਡ ਤੇ ਸਟੇਟ ਤੌਰ ਤੇ ਆਪਣਾ ਅਲੱਗ ਫੈਸਲਾ ਲੈ ਸਕਦੇ ਆ ਨੈਸ਼ਨਲ ਫੈਸਲਾ ਸੁਤ ਮੋਰਚਾ ਜੋ ਫੈਸਲਾ ਲੈਂਦਾ ਉਹਦੇ ਨਾਲ ਖੜਦੇ ਆ ਤਾਂ ਇਹ ਥੋੜਾ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ 32 ਜਥੇਬੰਦੀਆਂ ਨੇ ਆਪਣੇ ਸਟੇਟ ਤੌਰ ਤੇ ਫੈਸਲਾ ਲਿੱਤਾ ਬਾਈ ਦੀ ਇਲੈਕਸ਼ਨ ਪੰਜਾਬ 'ਚ ਹਰਿਆਣੇ 'ਚ ਨਹੀਂ ਹੈ ਰਾਜਸਥਾਨ 'ਚ ਨਹੀਂ ਹੈ ਮੱਧ ਪ੍ਰਦੇਸ਼ 'ਚ ਨਹੀਂ ਹੈ ਤਾਂ ਇਹ ਸਟੈਂਡ ਜਿਹੜਾ ਇੱਥੇ ਪੰਜਾਬ ਲਈ ਲਿੱਤਾ ਗਿਆ ਵੀ ਸਾਨੂੰ ਹਾਲੇ ਪਰਹੇਜ਼ ਕੀਤਾ ਜਾਵੇ ਸਿਆਸੀ ਪਾਰਟੀਆਂ ਤੋਂ ਸਿਆਸੀ ਪਾਰਟੀਆਂ ਨੂੰ ਵੀ ਅਪੀਲ ਆ ਤੇ ਨਾਲ ਨਾਲ ਕਿਸਾਨਾਂ ਨੂੰ ਅਪੀਲ ਆ ਵੀ ਨਾ ਹਾਲੇ ਐਂਟਰਟੇਨ ਉਹਨਾਂ ਨੂੰ ਕਰੋ ਇਸ ਗੱਲ ਤੇ ਅਸੀਂ ਸਟੈਂਡ ਅੱਜ ਵੀ ਕਰਦੇ ਆ ਕੱਲ ਵੀ ਕਰਾਂਗੇ ਤੇ ਜਿਹੜਾ ਫੈਸਲਾ ਤੁਸੀਂ ਲੈ ਲਿਆ ਕਾਦੀਆਂ ਸਾਹਿਬ ਇਹ ਪੰਜਾਬ ਦੇ ਵਿੱਚ ਇਨ ਬਿਨ ਲਾਗੂ ਕਰੋਗੇ ਤੁਸੀਂ ਨਹੀਂ ਸਾਰੇ ਲੀਡਰਾਂ ਨੂੰ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੋਗੇ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ ਜਾਂ ਕੋਈ ਹੋਰ ਦਲ ਹੈ ਬਿਲਕੁਲ ਇਹ ਲਾਗੂ ਹੋਊਗਾ ਪਰ ਇਹਦੇ ਨਾਲ ਨਾਲ ਇਹਨੂੰ ਗਲਤ ਤਰੀਕੇ ਨਾਲ ਪਿਕਚਰਾਈਜ਼ੇਸ਼ਨ ਨਾ ਕੀਤਾ ਜਾਵੇ ਤਤਾਂ ਦੇ ਆਧਾਰ ਤੇ ਜਿਹੜਾ ਸ਼ਾਂਤਮਈ ਅੰਦੋਲਨ ਚੱਲ ਰਿਹਾ ਆਪਣਾ ਵਰਲਡ ਦੇਖ ਰਿਹਾ ਸ਼ਾਂਤਮਈ ਅੰਦੋਲਨ ਨੂੰ ਜਿਹੜਾ ਆਪਾਂ ਦਿੱਲੀ ਦੀ ਬਰੂਆਂ ਤੇ ਲੈ ਗਏ 2.5 ਮਹੀਨੇ ਆਪਾਂ ਨੂੰ ਇੱਥੇ ਹੋ ਗਏ 7 ਮਹੀਨੇ ਆਪਾਂ ਨੂੰ ਦਿੱਲੀ ਦੀ ਬਰੂਆਂ ਤੇ ਹੋ ਗਏ ਆ ਅਸੀਂ ਜਿਹੜਾ ਵੀ ਪ੍ਰੋਟੈਸਟ ਕਰਨ ਨੂੰ ਕਿਹਾ ਸ਼ਾਂਤਮਈ ਤਰੀਕੇ ਨਾਲ ਕਿਹਾ ਅਸੀਂ ਪਰਹੇਜ਼ ਕਰਨ ਨੂੰ ਕਿਹਾ ਜੇ ਕਿਸੇ ਐਮਐਲਏ ਦੀ ਜਾਂ ਕਿਸੇ ਵੀ ਲੀਡਰ ਦੀ ਉੱਤੇ ਕਾਲ ਆਉਂਦੀ ਆ ਪਿੰਡ 'ਚ ਭਾਈ ਤੂੰ ਮੈਂ ਆਉਣਾ ਤੇ ਫੋਨ ਕਰਨਾ ਵੀ ਤੁਸੀਂ ਬੰਦੇ ਇਕੱਠੇ ਕਰ ਲਓ ਉਹ ਪਰਹੇਜ਼ ਕਿਸਾਨ ਕਰਨਗੇ ਵੀ ਭਾਈ ਨਾ ਉਹ ਹਲੇ ਸਾਡੀ ਹਲੇ ਲੜਾਈ ਦਿੱਲੀ ਤੇ ਲੱਗੀ ਹੋਈ ਆ ਇਸ ਪਰਹੇਜ਼ ਕਾਰਨ ਤੁਸੀਂ ਹਲੇ ਰੁਕ ਜਾਓ ਤੁਹਾਡੇ ਵਾਸਤੇ ਸਮਾਂ ਹੈਗਾ 2022 ਵਾਲੇ ਜਨਵਰੀ ਫੈਬਰੀ ਮਾਰਚ ਇਲੈਕਸ਼ਨ ਆਉਣੀਆਂ ਤੁਸੀਂ ਹਲੇ ਥੋੜੀ ਦੇਰ ਸਾਨੂੰ ਇਕੱਠ ਹੋ ਕੇ ਕਿਉਂਕਿ ਉਹ ਸਿਆਸੀ ਪਾਰਟੀਆਂ ਜਦੋਂ ਬੀਜੇਪੀ ਦਾ ਸੀ ਵਿਰੋਧ ਕਰਦੇ ਸੀ ਉਹ ਸਿਆਸੀ ਪਾਰਟੀਆਂ ਕਿਤੇ ਨਾ ਕਿਤੇ ਸਾਡੇ ਹਾਮੀ ਵੀ ਭਰੀ ਆ ਸਾਡੀ ਕਾਲ ਦੇ ਉੱਤੇ ਵੀ ਉਤਰੀਆਂ ਨੇ ਮੈਂ ਇਹ ਸਮਝਦਾ ਵੀ ਉਹ ਇਸ ਗੱਲ ਨੂੰ ਸਮਝਦੇ ਹੋਏ ਇਸ ਗੱਲ ਦਾ ਪਰਹੇਜ਼ ਕਰਨਗੀਆਂ ਅਸੀਂ ਉਸ ਥਿਊਰੀ ਦੇ ਚੱਲੇ ਆ ਵੀ ਵਿਰੋਧ ਤਾਂ ਕਰਨੀ ਹੋਰ ਹੁੰਦੀ ਆ ਇੱਕ ਤਤਾਂ ਦੇ ਆਧਾਰ ਤੇ ਪਿਆਰ ਨਾਲ ਉਹਦਾ ਪਰਹੇਜ਼ ਕਰਨਾ ਹੋਰ ਗੱਲ ਹੁੰਦੀ ਆ ਸ਼ਾਂਤੀਪੁਰ ਜਦ ਤੱਕ ਅੰਦੋਲਨ ਰਹੂਗਾ ਜਦ ਤੱਕ ਸ਼ਾਂਤੀਪੁਰ ਕਿਸ ਦਾ ਵਿਰੋਧ ਹੋਊਗਾ ਜਦ ਤੱਕ ਸਫਲ ਹੋਵਾਂਗੇ ਜਦੋਂ ਵੀ ਇਹ ਹਿੰਸਾ ਆ ਜਾਂਦੀ ਆ ਉਦੋਂ ਆਪਾਂ ਬਰਬਾਦ ਹੋ ਜਾਾਂਗੇ ਹਿੰਸਾ ਬਿਲਕੁਲ ਨਹੀਂ ਕਰਨੀ ਤੁਹਾਡੇ ਮਾਧਮ ਥਰੂ ਵੀ ਅਸੀਂ ਦੁਆਰਾ ਕਰ ਰਹੇ ਹਾਂ ਜਿੱਥੇ ਵੀ ਸਾਨੂੰ ਸਾਧਨ ਮਿਲਦਾ ਲੋਕਾਂ ਤੱਕ ਆਵਾਜ਼ ਪਹੁੰਚਾਉਣ ਨੂੰ ਪਿਆਰ ਨਾਲ ਪਰਹੇਜ਼ ਕਰਨਾ ਵੀ ਨਹੀਂ ਹਾਲੇ ਭਾਈ ਜੀ ਨਹੀਂ ਹਾਲੇ ਨਾ ਤੁਸੀਂ ਆਇਓ ਪਿੰਡ ਚੱਲ ਰਹੀ ਆ ਸਾਡੀ ਪਿੰਡ ਦੀ ਭਾਈਚਾਰਾ ਬਣਿਆ ਹੋਇਆ ਸਾਨੂੰ ਉਹ ਲੜ ਲੈਣ ਤੋਂ ਸਾਡਾ ਜੀਵਨ ਮਰਨਾ ਸਾਡੇ ਵੱਡੇ ਲਾਅ ਜਿਹੜੇ ਖੜੇ ਨੇ ਉਹ ਤੁਸੀਂ ਵੀ ਸਾਡੇ ਨਾਲ ਖੜੇ ਹੋ ਸਾਡੇ ਨਾਲ ਸੰਬੰਧ ਕਰਦੇ ਰਹੇ ਉਹਦੇ ਪਰ ਹੁਣ ਸਾਡੇ ਹਾਲੇ ਸਿਆਸਤ ਨਾਲ ਇੱਥੇ ਆਉਣ ਦਿਓ ਸਾਡੀ ਲੜਾਈ ਮਹੱਤਵਪੂਰਨ ਉੱਤੇ ਹੋਈ ਹੋ ਰਹੀ ਆ ਤੇ ਜਥੇਬੰਦੀਆਂ ਦੇ
ਉੱਥੇ ਲੜ ਲੈਣ ਦਿਓ ਅਤੇ ਲੱਥੇਬੰਦੀਆਂ ਨਾਲ ਅਸੀਂ ਸਹਿਯੋਗ ਕਰ ਰਹੇ ਹਾਂ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਮਿਸਟਰ ਕਾਦੀਆਂ, ਵਾਪਸ ਆ ਰਿਹਾ ਤੁਹਾਡੇ ਕੋਲ। ਭਾਜਪਾ ਵਿਰੋਧੀ ਸਿਆਸੀ ਧਿਰਾਂ ਤੋਂ ਸੰਯੁਕਤ ਕਿਸਾਨ ਮੋਰਚਾ ਚਾਹੁੰਦਾ ਕੀ ਆ, ਕਿਸਾਨ ਜਥੇਬੰਦੀਆਂ ਚਾਹੁੰਦੀਆਂ ਕੀ ਆ, ਸਵਾਲ ਤਾਂ ਇਹ ਹੋਣਾ ਚਾਹੀਦਾ। ਇਹ ਸਵਾਲ ਕਿਉਂ ਨਹੀਂ ਪੁੱਛਿਆ ਜਾ ਰਿਹਾ? ਜਦੋਂ ਇਹ ਸਵਾਲ ਅਸੀਂ ਪੁੱਛਾਂਗੇ ਹਰਮੀਤ ਕਾਦੀਆਂ ਦਾ ਜਵਾਬ ਕੀ ਹੋਵੇਗਾ, ਜੋ ਹਰਮੀਤ ਕਾਦੀਆਂ ਜਵਾਬ ਹੋਵੇਗਾ ਕਿ ਉਹ ਸੰਯੁਕਤ ਕਿਸਾਨ ਮੋਰਚਾ ਜਵਾਬ ਹੋਵੇਗਾ, ਸਵਾਲ ਇਹ ਵੀ ਹੈ। ਵਾਪਸ ਆ ਰਿਹਾ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹਰਮੀਤ ਸਿੰਘ ਕਾਦੀਆਂ ਸਾਡੇ ਨਾਲ ਮੌਜੂਦ ਹੈਗੇ ਆ। ਹਰਮੀਤ ਸਿੰਘ ਕਾਦੀਆਂ, ਸੰਯੁਕਤ ਕਿਸਾਨ ਮੋਰਚਾ ਬੀਜੇਪੀ ਦੀਆਂ ਜਿਹੜੀਆਂ ਵਿਰੋਧੀ ਸਿਆਸੀ ਧਿਰਾਂ ਹੈਗੀਆਂ, ਉਹਨਾਂ ਤੋਂ ਚਾਹੁੰਦਾ ਕੀ ਹੈ? ਇੱਕ ਤਾਂ ਉਹਨਾਂ ਨੇ ਤੁਹਾਡੇ ਹੱਕ ਵਿੱਚ ਆਵਾਜ਼ ਵੀ ਚੁੱਕੀ ਹੈ, ਉਸ ਆਵਾਜ਼ ਚੁੱਕਣ ਦੇ ਬਾਵਜੂਦ ਤੁਹਾਨੂੰ ਇਉਂ ਲੱਗਦਾ ਕਿ ਉਹ ਸਿਆਸੀ ਧਿਰਾਂ ਨੇ ਤੁਹਾਡੇ ਨਾਲ ਜਾਂ ਤੁਹਾਡੇ ਲਈ ਕੁਛ ਉਹ ਜਾਂ ਕੁਛ ਨਹੀਂ ਕੀਤਾ ਜੋ ਤੁਹਾਨੂੰ ਆਸ ਸੀ? ਤੁਹਾਨੂੰ ਆਸ ਕੀ ਸੀ ਜੋ ਪੂਰੀ ਨਹੀਂ ਹੋਈ? ਹਰਮੀਤ ਸਿੰਘ ਕਾਦੀਆਂ, ਦੇਖੋ ਜਿਹੜੀਆਂ ਸਿਆਸੀ ਧਿਰਾਂ ਹੁੰਦੀਆਂ ਉਹ ਇੱਕ ਓਪੋਜੀਸ਼ਨ ਦਾ ਰੋਲ ਅਦਾ ਨਿਭਾਉਂਦੀਆਂ ਜਦੋਂ ਉਹ ਓਪੋਜੀਸ਼ਨ 'ਚ ਹੋਣ, ਅਤੇ ਸਰਕਾਰ ਜਿਹੜੀ ਜੇ ਸਟਰੋਂਗ ਹੁੰਦੀ ਆ ਤਾਂ ਓਪੋਜੀਸ਼ਨ ਵੀ ਉਹੋ ਜਿਹੀ ਸਟਰੋਂਗ ਹੋਣੀ ਚਾਹੀਦੀ ਹੈ। ਜੇ ਆਪਾਂ ਗੱਲ ਕਰੀਏ ਪਹਿਲਾਂ ਸੈਂਟਰਲ ਦੀ, ਸੈਂਟਰਲ ਦੇ ਵਿੱਚ ਓਪੋਜੀਸ਼ਨ ਬਿਲਕੁਲ ਜ਼ੀਰੋ ਹੋ ਗਈ। ਜੇ ਅੱਜ ਸੈਂਟਰਲ ਦੇ ਵਿੱਚ ਓਪੋਜੀਸ਼ਨ ਤਕੜੀ ਹੁੰਦੀ ਸਾਨੂੰ ਐਡੀਆਂ ਬਰੂਹਾਂ 'ਤੇ ਇੰਨੀ ਦੇਰ ਟਾਈਮ ਨਾ ਲੱਗਦਾ। ਜਿਹੜਾ ਰੋਲ ਓਪੋਜੀਸ਼ਨ ਦਾ ਸੀ ਕਾਨੂੰਨ ਬੰਦ ਕਰਾਉਣ ਦਾ, ਰੋਕਣ ਦਾ, ਇਹਦੇ 'ਚ ਜੇ ਸਹੀ ਦਿਸ਼ਾ ਦੇਣ ਦਾ ਕਾਨੂੰਨ ਦੇ ਵਿੱਚ, ਉਹ ਓਪੋਜੀਸ਼ਨ ਦਾ ਢੰਗ ਸੀ ਜਿਹਨਾਂ ਉਹਨਾਂ ਨੇ ਸਾਈਨ ਕੀਤੇ ਆ। ਜੇ ਵਿਰੋਧ ਨਹੀਂ ਕਰ ਸਕੇ ਬਿਲਕੁਲ ਚੱਜ ਨਾਲ ਵਿਰੋਧ ਨਹੀਂ ਕੀਤਾ, ਇਹ ਬਹੁਤ ਵੱਡੀ ਫੇਲੀਅਰ ਰਹੀ ਆ ਓਪੋਜੀਸ਼ਨ ਦਾ। ਹੁਣ ਜਿੰਨੀਆਂ ਵੀ ਪਾਰਟੀਆਂ ਓਪੋਜੀਸ਼ਨ 'ਚ ਬੈਠੀਆਂ ਨੇ, ਜੇ ਉਹ ਅੱਜ ਬਹਾਨੇ ਲਾਉਂਦੀਆਂ ਨੇ ਉਹਨਾਂ ਦੇ ਕੋਲੋਂ, ਉਹਨਾਂ ਦੇ ਟੇਬਲਾਂ ਦੇ ਕੋਲੋਂ ਇਹ ਕਾਨੂੰਨ ਬਣ ਕੇ ਆਇਆ, ਉਹ ਇਹਦੀ ਆਵਾਜ਼ ਕਿਉਂ ਨਹੀਂ ਬਣ ਕੇ ਨਿਕਲੀਆਂ? ਉਹ ਇੱਕ ਆਵਾਜ਼ ਲੋਕਾਂ 'ਚ ਕਿਉਂ ਨਹੀਂ ਲੈ ਕੇ ਗਈਆਂ? ਇੱਕ ਪਾਰਲੀਮੈਂਟ ਦੇ ਅੰਦਰ ਹੀ ਦਬੀ ਹੋਈ ਆਵਾਜ਼ 'ਚ ਬੋਲਣਾ ਜਾਂ ਦੋ ਚਾਰ ਲੀਡਰ ਆ ਕੇ ਬਾਹਰ ਇੱਕ ਬਿਆਨ ਦੇ ਦੇਣਾ, ਉਹ ਇੱਕ ਨਾ ਕਾਫੀ ਹੁੰਦਾ ਜਦੋਂ ਆਪਣਾ ਕਿਸਾਨ ਜਥੇਬੰਦੀਆਂ ਆਗੂ ਅੱਠ ਅੱਠ ਨੌ ਨੌ ਮਹੀਨੇ ਦਾ ਅੰਦੋਲਨ ਚੱਲ ਰਿਹਾ ਹੋਵੇ, ਵਰਲਡ ਨੂੰ ਦੇਖ ਰਿਹਾ ਹੋਵੇ, ਦਿੱਲੀ ਦੀ ਬਰੂਹਾਂ 'ਤੇ ਅਸੀਂ ਬੈਠੇ ਹੋਈਏ, ਅਤੇ ਕੋਈ ਓਪੋਜੀਸ਼ਨ ਕੋਈ ਕੰਮ ਹੀ ਨਾ ਕਰ ਰਹੀ ਹੋਵੇ। ਜੇ ਓਪੋਜੀਸ਼ਨ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਓਪੋਜੀਸ਼ਨ ਇਹਦਾ ਕੀ ਕਰ ਲਿਆ? ਬਿਲਕੁਲ ਸਾਡਾ ਸਹਿਯੋਗ ਦਿੱਤਾ ਜਦੋਂ ਸਾਨੂੰ ਕਹਿੰਦੇ ਆ ਵੀ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਆ, ਪਰ ਸਮੇਂ ਦੇ ਵੇਲੇ ਜਦੋਂ ਸਰਕਾਰਾਂ ਦੇ ਵਿੱਚ ਸੀ ਉਦੋਂ ਉਹਨਾਂ ਨੇ ਕਿਹਾ ਇਹ ਕਾਨੂੰਨ ਠੀਕ ਨੇ। ਇਹ ਗੱਲਾਂ ਜਿਹੜੀਆਂ ਭੰਬਲ ਭੂਸੇ ਵਾਲੀਆਂ ਓਪੋਜੀਸ਼ਨ ਨੇ ਵੀ ਕ੍ਰੀਏਟ ਕੀਤੀਆਂ ਨਾ, ਪਹਿਲਾਂ ਉਹ ਕਹਿੰਦੇ ਕਾਨੂੰਨ ਠੀਕ ਨੇ, ਬਾਅਦ 'ਚ ਅਸਤੀਫਾ ਦੇ ਕੇ ਬਾਅਦ 'ਚ ਆ ਗਏ, ਉਹ ਵੀ ਆਪਣੀ ਕਲੈਰਿਟੀ ਹੁਣ ਕਰ ਰਹੇ ਆ ਵੀ ਹਾਂ ਕਿਸਾਨ ਨਹੀਂ ਮੰਨਦੇ, ਅਸੀਂ ਤਾਂ ਮੰਨਦੇ ਸੀਗੇ। ਤੇ ਇਹ ਚੀਜ਼ਾਂ ਕਲੀਅਰ ਹੋਣ ਨੂੰ, ਆਮ ਲੋਕਾਂ ਤੱਕ ਪਹੁੰਚਣ ਨੂੰ ਇਹ ਸਮਾਂ ਲੱਗਦਾ, ਸਮਝਣ ਨੂੰ ਸਮਾਂ ਲੱਗਦਾ। ਜੇ ਕੋਈ ਹੋਰ ਓਪੋਜੀਸ਼ਨ ਇੱਥੇ ਕ੍ਰੀਏਟ ਨਹੀਂ ਹੁੰਦੀ ਤਾਂ ਵੀ ਕਿਸਾਨ ਜਥੇਬੰਦੀਆਂ ਨੂੰ ਜਦੋਂ ਲੜਾਈ ਆਪਣੀ ਲੜਨੀ ਪੈ ਰਹੀ ਆ, ਕਿਤੇ ਨਾ ਕਿਤੇ ਉਹ ਓਪੋਜੀਸ਼ਨ ਦਾ ਡੈਮੋਕ੍ਰੇਸੀ ਦੇ ਵਿੱਚ ਇੱਕ ਵੱਡਾ ਪਾਰਟ ਹੁੰਦਾ, ਜਿਹੜਾ ਅਸੀਂ ਦੇਖ ਰਹੇ ਹਾਂ ਵੀ ਉਹ ਹਨੇਰੇ 'ਚ ਗਿਆ ਹੋਇਆ ਅਤੇ ਆਪਣਾ ਫਰਜ਼ ਨਹੀਂ ਨਿਭਾ ਰਿਹਾ। ਤਾਂ ਅਸੀਂ ਇਹ ਗੱਲ ਲੈ ਕੇ ਆ ਰਹੇ ਹਾਂ ਵੀ ਜੇ ਤੁਸੀਂ ਓਪੋਜੀਸ਼ਨ 'ਚ ਬੈਠੇ ਸੀ, ਤੁਸੀਂ ਹਾਮੀ ਭਰੀ, ਜੇ ਅਸੀਂ ਕੋਈ ਕਾਲ ਕੀਤੀ ਆ ਤਾਂ ਕਾਲੇ ਝੰਡੇ ਲਾਉਣ ਦੀ ਕੀਤੀ ਆ, ਤੁਸੀਂ ਲਾਏ, ਸਾਰਿਆਂ ਨੇ ਤੁਸੀਂ ਲਾਏ, ਤੁਸੀਂ ਇਹ ਮੰਨੇ ਵੀ ਹਾਂ ਇਹ ਕਾਲੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ, ਪਰ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਤੁਸੀਂ ਕੀਤਾ ਕੀ ਆ? ਜਿਹੜਾ ਕੁਐਸਚਨ ਤੁਸੀਂ ਮੈਨੂੰ ਪੁੱਛਦੇ ਪਏ ਹੋ ਇਹ ਕਿਹੜੀ ਆ, ਪਾਰਟੀਆਂ ਓਪੋਜੀਸ਼ਨ 'ਚ ਬੈਠੀਆਂ ਉਹਨਾਂ ਨੂੰ ਵੀ ਪੁੱਛਣਾ ਪੈਣਾ ਨਾ। ਨਹੀਂ ਠੀਕ ਠੀਕ ਹੈ ਤੁਹਾਡੀ ਗੱਲ, ਕਾਦੀਆਂ ਸਾਹਿਬ ਤੁਹਾਡਾ ਸਵਾਲ ਠੀਕ ਹੈ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ, ਅਸੀਂ ਉਹਨਾਂ ਨੂੰ ਲਗਾਤਾਰ ਪੁੱਛਦੇ ਪਏ ਹਾਂ। ਸਰ ਮੈਂ ਤੁਹਾਡੀ ਰਾਏ ਜਾਣੂਗਾ, ਫਿਰ ਮੈਂ ਉਹਨਾਂ ਨੂੰ ਫਿਰ ਦੁਬਾਰਾ ਸਵਾਲ ਕਰੂੰਗਾ ਕਿ ਤੁਸੀਂ ਇਹ ਚਾਹੁੰਦੇ ਹੋ ਕਿ ਤਿੰਨ ਬਾਰਡਰ ਜਿਹੜੇ ਤੁਸੀਂ ਘੇਰੇ ਹੋਏ ਆ ਉਹ ਵੀ ਦਿੱਲੀ ਦੇ ਬਾਕੀ ਬਾਰਡਰ 'ਤੇ ਆ ਕੇ ਬਹਿ ਜਾਣ, ਤੁਸੀਂ ਇਹ ਚਾਹੁੰਦੇ ਹੋ, ਜਾਂ ਉਹਨਾਂ ਦਾ ਇੱਕ ਵਫਦ ਇਕੱਠਾ ਹੋ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਜਾਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਬਹਿ ਜਾਵੇ? ਕੀ ਚਾਹੁੰਦੇ ਕੀ ਆ ਸਰ ਤੁਸੀਂ ਦੱਸੋਗੇ ਤਾਂ ਹੀ ਆਪਾਂ ਗੱਲ ਕਰਾਂਗੇ ਨਾ ਉਹਨਾਂ ਨਾਲ। ਜਿਹੜੇ ਵੀ ਡੈਮੋਕ੍ਰੇਟਿਕ ਤਰੀਕੇ ਨਾਲ ਜਿਵੇਂ ਅਸੀਂ ਅੰਦੋਲਨ ਕਰ ਰਹੇ ਹਾਂ ਤਾਂ ਡੈਮੋਕ੍ਰੇਟਿਕ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਇੱਕ ਰੱਖਿਆ ਹੋਇਆ ਵੀ ਤੁਸੀਂ ਸ਼ਾਂਤਮਈ ਅੰਦੋਲਨ ਲੜ ਸਕਦੇ ਹੋ, ਤੇ ਬੈਠੇ ਹਾਂ ਅਸੀਂ ਉਹ ਅਧਿਕਾਰ ਦੇ ਅੰਦੋਲਨ ਲੜ ਰਹੇ ਹਾਂ। ਜੇ ਆਪ ਸਪੀਚ ਬੋਲਣ ਦੀ ਆਪਾਂ ਨੂੰ ਆਗਿਆ ਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤੇ ਆਪਾਂ ਟੈਲੀਕਾਸਟ ਵੀ ਕਰ ਰਹੇ ਹਾਂ, ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਕੋਲ ਬਹੁਤ ਤਰੀਕੇ ਹੁੰਦੇ ਨੇ, ਵਾ ਬਣਾਉਣ ਦਾ ਤਰੀਕਾ, ਗਵਰਨਰ ਦਾ ਤਰੀਕਾ, ਪ੍ਰੈਜ਼ੀਡੈਂਟ ਕੋਲ ਜਾਣ ਦਾ ਤਰੀਕਾ, ਸਾਰੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਜਾਂ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨਾਲ ਸੰਬੰਧ ਬਣਾ ਕੇ ਕੋਈ ਉੱਤੇ ਬਰਾਬਰ ਧਰਾ ਦਾ ਖੜਾ ਕਰਦੇ, ਸਰਕਾਰ ਨੂੰ ਵੀ ਇਹ ਮਜਬੂਰ ਕਰਦੇ ਵੀ ਇਹ ਕਾਨੂੰਨ ਵਾਪਸ ਲੈਣ। ਇਹ ਤਾਂ ਸੁੱਤੇ ਬੈਠੇ ਕਿਸਾਨ ਜਥੇਬੰਦੀਆਂ ਲੜਨ ਸਦੀ ਲੜਦੀਆਂ, ਅਸੀਂ ਲੜ ਰਹੇ ਹਾਂ, ਜਿੱਤ ਜਾਂਗੇ, ਅਸੀਂ ਕੱਲੇ ਵੀ ਜਿੱਤ ਜਾਂਗੇ ਲੜਾਈ। ਪਰ ਗੱਲ ਤਾਂ ਇਹ ਆ ਵੀ ਅੱਜ ਤੁਹਾਨੂੰ ਕੁਛ, ਇਹ ਤਾਂ ਨਹੀਂ ਕਹਿ ਰਹੇ ਵੀ ਤੁਸੀਂ ਪਿੰਡਾਂ 'ਚ ਜਾ ਕੇ ਤੁਹਾਡਾ ਬਾਈਕਾਟ ਕੀਤਾ, ਅਸੀਂ ਇਹ ਕਹਿ ਰਹੇ ਹਾਂ ਤੁਹਾਡਾ ਹਾਲੇ ਸਾਨੂੰ ਛੇੜੋ ਨਾ, ਹਾਲੇ ਸਾਡਾ ਭਾਈਚਾਰਾ ਨਾ ਖਰਾਬ ਕਰੋ, ਤੇ ਜਿਹੜੀਆਂ ਇਹਨਾਂ ਨੇ ਹੋਰ ਫਰਜ਼ ਲੈਣੇ ਆ ਆਉਣ ਵਾਲੇ ਸਮੇਂ 'ਚ, ਇਹ ਨਾ ਆਵੇ ਜਿਵੇਂ ਪਹਿਲਾਂ ਇੰਨੀਆਂ 74 ਸਾਲ ਤੋਂ ਇੱਕ ਮੁੱਦਾ ਬਣਾ ਕੇ ਉਹਦੀ ਵੋਟਿੰਗ ਕਰਕੇ ਤੇ ਉਹਦਾ ਇੱਕ ਸਾਈਕੋਲੋਜੀਕਲ ਸਾਡਾ ਬਣਾ ਕੇ ਨਹੀਂ ਆ, ਸਾਡੀ ਪਾਰਟੀ ਸਾਡੇ ਕਿਸਾਨਾਂ ਨਾਲ ਖੜੀ ਆ ਤੇ ਉਹਦੇ ਨੂੰ ਵੋਟ ਲੈ ਕੇ ਵੋਟ ਰਾਜਨੀਤੀ ਆਪਣੀ ਫਿਰ ਜਿੱਤ ਜਾਵੇ, ਫਿਰ ਸਾਡਾ ਮਖੌਲ ਦਾ ਮਖੌਲ, ਫਿਰ ਅਸੀਂ ਧਰਤੀ ਦੀ ਧਰਤੀ, ਫਿਰ ਸਾਡੀਆਂ ਫਸਲਾਂ ਉਦੇ ਰੁਲਦੀਆਂ। ਏਦਾਂ ਨਹੀਂ ਅਸੀਂ ਚਾਹੁੰਦੇ, ਜੇ ਅੰਦੋਲਨ ਖੜਾ ਹੋਇਆ ਤਾਂ ਘੱਟੋ ਘੱਟ ਆਪਣੀ ਆਵਾਜ਼ ਇਹ ਸਹੀ ਤਰੀਕੇ ਨਾਲ ਪ੍ਰੈਸ ਦੇ, ਪ੍ਰੈਜ਼ੀਡੈਂਟ ਦੇ ਮੋਰਚਾ ਲਾ ਕੇ ਜਾਂ ਬਰਾਬਰ ਦਾ ਧਿਰ ਬਣ ਕੇ ਖੜਦੀਆਂ।
राहुल गांधी हरां दा, सोनिया गांधी दा, कैप्टन अमरिंदर सिंह दा, प्रकाश सिंह बादल, सुखबीर सिंह बादल दा, शरद पवार दा, ममता बैनर्जी दा, किहड़ा किहदा तुहानूं फेलर लगदा सर? यूपी दी पॉलिटिक्स वी चक लो जे तुसीं, उह वी चकणी आ तां किहदा फेलर लगदा? किन्ने इक मंच ते लैके आउणा सी इहनां सारिआं नूं? देखो आपां इह गल करदे आं, एग्जाम्पल लैंदे आं, आपां किसे ते इल्जाम लाउण दा मैं कदी इह विश्वास नहीं रखदा। किसे वड्डे लीडर ने वी बोलिया, लालू जी आम ही अपनी आवाज बोल दिंदे हुंदे सीगे, लालू जी दा बयान नहीं आया अज तक। ਜਿਹੜੇ ਵੀ ਆਪੋਜੀਸ਼ਨ ਲੀਡਰ ਬੈਠੇ ਨੇ, ਵੱਡੇ ਵੱਡੇ ਨੈਸ਼ਨਲ ਲੀਡਰ ਬੈਠੇ ਨੇ, ਕੀ ਉਹਨਾਂ ਨੇ ਕੋਈ ਪਲੇਟਫਾਰਮ ਨਹੀਂ ਬਣਾਇਆ? 8-9 ਮਹੀਨੇ ਲੱਗ ਗਏ ਜੀ ਅੰਦੋਲਨ ਨੂੰ, ਚਲੋ 2 ਮਹੀਨੇ ਦਾ ਜ਼ਿਆਦਾ ਰਿਹਾ ਹੈ ਪੰਜਾਬ, 7 ਮਹੀਨੇ 26 ਤਰੀਕ ਨੂੰ ਹੋ ਜਾਣੇ ਆ ਬਰੂਹਾਂ ਦੇ ਦਿੱਲੀ ਦੇ ਉੱਤੇ ਬੈਠੇ। ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਵੀ ਜੇ ਅਸੀਂ ਤੁਹਾਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ, ਜੇ ਤੁਹਾਨੂੰ ਅਸੀਂ ਆਉਣ ਨਹੀਂ ਦਿੰਦੇ ਆਪਣੇ ਮੋਰਚੇ ਨੀਚੇ, ਤੁਸੀਂ ਲੱਗ ਕੇ ਫਰੰਟ ਬਣਾ ਕੇ ਨੈਸ਼ਨਲ ਮੁੱਦਾ ਬਣ ਚੁੱਕਿਆ। ਇਹ ਕਾਨੂੰਨ ਕੱਲੇ ਪੰਜਾਬ 'ਚ ਹੀ ਲੱਗਣੇ, ਆਵਾਜ਼ ਜ਼ਰੂਰ ਪੰਜਾਬ ਨੇ ਚੱਕੀ ਆ, ਬੇੜਾ ਜ਼ਰੂਰ ਚੱਕਿਆ ਪੰਜਾਬ ਨੇ, ਪਰ 450 ਜਥੇਬੰਦੀ ਦਾ ਜਿਹੜਾ ਤੁਸੀਂ SKM ਕਹਿ ਰਹੇ ਹੋ, ਨੈਸ਼ਨਲ SKM ਆ, ਉਹ 450 ਜਥੇਬੰਦੀਆਂ ਜੁੜਿਆ ਹੋਇਆ। ਤੇ ਕੀ ਇਹ ਨਹੀਂ ਜੋੜ ਸਕਦੇ ਸੀ ਕਿਸਾਨ ਆਪਦੀ ਲੋੜ ਨੂੰ 450 ਜਥੇਬੰਦੀਆਂ ਇੱਕ ਕਰਕੇ, ਇੱਕ ਆਵਾਜ਼ ਕਰਕੇ, ਇੱਕ ਏਕਤਾ ਦਿਖਾ ਕੇ ਸਰਕਾਰ ਦੇ ਉਲਟ ਜਿਹੜੀ ਰਾਜ 'ਚ ਹੈਗੀ ਆ, ਜਿਹੜੀ ਰਾਜ ਹੱਟ ਦੇ ਵਿੱਚ ਆ, ਉਹਦੇ ਨਾਲ ਲੜ ਰਹੇ ਆ? ਕੀ ਇਹਨਾਂ ਨੂੰ ਆਪੋਜੀਸ਼ਨ ਦਾ ਰੋਲ ਜੇ ਵਿੱਚ ਨਹੀਂ ਮਿਲਿਆ ਸੀ ਨਮੈਰੀਕਲਸ, ਇਹ ਬਰਾਬਰ ਧਿਰ ਬਣਾ ਕੇ ਨਹੀਂ ਆ ਸਕਦੇ ਸੀ? ਜਿੰਨੇ ਤੁਸੀਂ ਸਾਰੇ ਕਹਿੰਦੇ ਹੋ ਤਾਂ ਹੀ ਕਹਿੰਦੇ, ਸਾਰਿਆਂ ਸਾਰੇ ਗੁਨੇਗਾਰ ਨੇ। ਅੱਜ ਕੀ ਬੋਲ ਰਿਹਾ ਰਾਹੁਲ ਗਾਂਧੀ? ਬੋਲਿਆ ਕੋਈ? ਕਿੰਨਾ ਸਟਰੋਂਗ ਬੋਲਿਆ? 2 ਵਾਰੀ ਟਰੈਕਟਰ ਚੜ ਕੇ ਪੰਜਾਬ 'ਚ ਘੁੰਮ ਗਿਆ, ਤਾਂ ਕੀ ਇਹ ਸਹਿਯੋਗ ਹੋ ਗਿਆ? ਇਹ ਵੀ ਤੁਸੀਂ ਕਾਊਂਟ ਕਰੋ ਨਾ ਵੀ ਉਹਨਾਂ ਨੂੰ ਕਿੱਥੇ ਤੱਕ ਲੜਾਈ ਲੈ ਕੇ ਜਾਣੀ ਚਾਹੀਦੀ ਸੀ, ਜਿੱਥੇ ਤੱਕ ਇਹ ਲੈ ਗਿਆ ਲੜਾਈ ਕਿਸਾਨ ਜਥੇਬੰਦੀਆਂ, ਤਾਂ ਆਪੋਜੀਸ਼ਨ ਕਿੱਥੇ ਤੱਕ ਲੜਾਈ ਲੈ ਕੇ ਜਾ ਰਹੀ ਆ? ਮਤਲਬ ਹੁਣ ਤਾਂ ਅਗਲੀ ਵਾਰ ਇਹ ਕਹਿ ਦੇਣਗੇ ਅਸੀਂ ਵਾਪਸ ਲੈ ਲੈਂਦੇ ਆ ਕਾਨੂੰਨ, ਸਾਨੂੰ ਵੋਟਾਂ ਪਾਓ। ਇਹ ਕੀ ਮਤਲਬ ਆ? ਸਾਨੂੰ ਵੋਟਿੰਗ ਖੜਾਉਣਾ ਨਾ ਬਣਾ ਲਓ, ਸਾਨੂੰ ਇਸ ਮੁੱਦੇ ਨੂੰ ਮੁੱਦਾ ਬਣਾ ਕੇ ਨਾ ਪੇਸ਼ ਕਰੋ, ਇਹਨੂੰ ਹੱਲ ਕਰੋ, ਇਹਦਾ ਖਤਮ ਕਰੋ ਹੱਲ, ਤਾਂ ਇਹ ਲੜਾਈ ਦੀ ਲੰਬੀ ਹੋਈ ਆ, ਤਾਂ ਅਸੀਂ ਲੜਾਈ ਲਈ ਬੈਠੇ। ਕਾਦਰ ਸਾਹਿਬ, ਤੁਹਾਨੂੰ ਐਵੇਂ ਲੱਗਦਾ ਕਿ ਜਿਹੜਾ ਵੈਸਟ ਬੰਗਾਲ ਸਮੇਂ ਤੁਸੀਂ 5 ਸੂਬਿਆਂ ਦੇ ਵਿੱਚ ਬੀਜੇਪੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਸੀਗਾ, ਉਹਦੇ 'ਤੇ ਤੁਹਾਨੂੰ ਅਫਸੋਸ ਹੋ ਰਿਹਾ? ਕਿਉਂਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇੱਕ ਪਲੇਟਫਾਰਮ ਨਹੀਂ ਬਣ ਸਕਿਆਗਾ, ਮਮਤਾ ਬੈਨਰਜੀ ਹਰਿਆਣਾ ਰਕੇਸ਼ ਟਿਕੈਤ ਮਿਲਣ ਜਾਂਦੇ ਆ, ਸਰ ਉਹਦਾ ਮਤਲਬ ਕੀ ਹੈ? ਜਿਹੜਾ ਪਲੇਟਫਾਰਮ ਬਣਿਆ ਸੀ ਉਹਦਾ ਫੈਸਲਾ ਸਮਝ ਲਓ, ਉਦੋਂ ਬਿਲਕੁਲ ਕਲੀਅਰ ਕੱਟ ਵੱਡੀ SKM ਨੈਸ਼ਨਲ SKM ਨੇ ਫੈਸਲਾ ਕਰਤਾ ਸੀ ਵੀ 5 ਸਟੇਟ ਦੇ ਵਿੱਚ ਇਲੈਕਸ਼ਨ ਹੋ ਰਹੀ ਆ। ਬੀਜੇਪੀ ਹਮੇਸ਼ਾ ਜਦੋਂ ਗੱਲ ਕਰਨ ਜਾਂਦੇ ਆ, ਜਾਂ ਤੁਸੀਂ ਵੀ ਜੋ ਕਿਸੇ ਨਾਲ ਗੱਲ ਕਰਦੇ ਹੋ ਜਾਂ ਕਿਸੇ ਥੋੜੇ ਲੀਡਰ ਨਾਲ ਗੱਲ ਕਰਦੇ ਹੋ, ਤੁਹਾਨੂੰ ਮੁਰੇ ਇਹੀ ਕਹਿੰਦੇ ਆ, ਨੋਟਬੰਦੀ ਕੀਤੀ ਅਸੀਂ ਦੁਆਰਾ ਰਾਜ ਲੈ ਕੇ ਆਏ ਹਾਂ, GST ਲਾਇਆ ਅਸੀਂ ਦੁਆਰਾ ਰਾਜ ਕਰਨ ਲੈ ਕੇ ਆਏ ਹਾਂ, ਸਾਨੂੰ ਲੋਕਾਂ ਨੇ ਫਤਵਾ ਦਿੱਤਾ, ਇਲੈਕਟੋਰਲ ਪੋਲਿਟਿਕਸ ਸਮਝਦੇ ਸੀ। ਅਸੀਂ ਇਹ ਸੋਚਿਆ ਵੀ ਉਹਦੇ 'ਚ ਕੋਈ ਮਮਤਾ ਬੈਨਰਜੀ ਲਈ ਨਹੀਂ ਗਏ ਸੀ, ਅਸੀਂ ਬੀਜੇਪੀ ਦਾ ਵਿਰੋਧ ਕਰਨ ਗਏ ਸੀ ਵੀ ਬੀਜੇਪੀ ਨੂੰ ਵੋਟ ਨਾ ਪਾਇਓ, ਇਹਨਾਂ ਨੂੰ ਇਲੈਕਟੋਰਲ ਪੋਲਿਟਿਕਸ ਦਾ ਇਹਨਾਂ ਨੂੰ ਸਬਕ ਸਿਖਾਉਣਾ। ਹਰ ਵਾਰੀ ਇਹ ਸਾਡੇ ਜਦੋਂ ਮੁੱਦਿਆਂ ਦੀ ਗੱਲ ਕਰਦੇ ਆ ਜਾਂ ਕਿਸੇ ਐਗਜ਼ਾਮਪਲ ਦੀ ਗੱਲ ਕਰਦੇ ਆ, ਇਲੈਕਟੋਰਲ ਪੋਲਿਟਿਕਸ ਲਿਆਉਂਦੇ ਸੀ ਵੀ ਅਸੀਂ ਇਲੈਕਸ਼ਨ ਜਿੱਤ ਲਏ, ਅਸੀਂ ਅਸੈਂਬਲੀ ਜਿੱਤ ਲਈ, ਅਸੀਂ ਪਿੰਡ ਜਿੱਤ ਲਿਆ, ਜਾਂ ਅਸੀਂ ਇਹ ਲੋਕਲ ਜਿਹੜੇ ਬਾਡੀਜ਼ ਨੇ ਉਹ ਇਲੈਕਸ਼ਨ ਜਿੱਤ ਲਈਆਂ। ਇਸ ਕਰਕੇ ਬੀਜੇਪੀ ਦਾ ਵਿਰੋਧ ਕਰਨ ਗਏ ਸੀ, ਉੱਥੇ ਪੂਰਾ ਨਾਰਾ ਲਾਇਆ ਵੀ ਬਿਨਾਂ ਬੀਜੇਪੀ ਤੋਂ ਕਿਹਨੂੰ ਮਰਜ਼ੀ ਵੋਟ ਪਾ ਦਿਓ, ਉਹ ਜਿਹੜੀ ਜੇ ਤੂੰ ਕੈਂਡੀਡੇਟ ਲੱਗਦਾ ਤੁਸੀਂ ਉਹਨੂੰ ਵੋਟ ਪਾਓ, ਬੀਜੇਪੀ ਦਾ ਵੋਟ ਪਾ ਕੇ ਇਹਨੂੰ ਖਰਾਬ ਨਾ ਕਰੋ। ਤੇ ਉਹ ਨਤੀਜਾ ਵੀ ਆਇਆ, ਉਸ ਤੋਂ ਬਾਅਦ ਯੂਪੀ ਦੇ ਵਿੱਚ ਉਹ ਨਤੀਜਾ ਆਇਆ, ਪੰਚਾਇਤੀ ਚੋਣਾਂ 'ਚ ਮੱਧ ਪ੍ਰਦੇਸ਼ ਵਿੱਚ ਦੀ ਉਹਨਾਂ ਨਤੀਜਾ ਆਇਆ, ਉਹ ਤੁਹਾਡੇ ਸਾਹਮਣੇ। ਨਹੀਂ, ਤੁਹਾਡੇ ਤੇ ਸਵਾਲ ਇਹ ਚੁੱਕਿਆ ਜਾ ਰਿਹਾ ਕਿ ਮਿਸਟਰ ਟਿਕੈਤ ਮਮਤਾ ਬੈਨਰਜੀ ਨਾਲ ਬਾਅਦ 'ਚ ਮਿਲਣ ਜਾਂਦੇ ਆ, ਇਹਦਾ ਮਤਲਬ ਲੋਕ ਇਹ ਕੱਢਦੇ ਪਏ ਆ ਤੇ ਤੁਹਾਡੇ ਵਿਰੋਧੀ ਵੀ ਇਹ ਕੱਢਦੇ ਪਏ ਆ ਕਿ ਤੁਸੀਂ ਸਿਰਫ ਮਮਤਾ ਬੈਨਰਜੀ ਦੀ ਸਪੋਰਟ ਲਈ ਗਏ ਸੀਗੇ, ਬੀਜੇਪੀ ਦੇ ਵਿਰੋਧ ਵਿੱਚ ਵੋਟਾਂ ਪਾਉਣ ਦਾ ਸਿਰਫ ਇੱਕ ਛਲਾਵਾ ਹੀ ਸੀਗਾ? ਨਹੀਂ, ਬੀਜੇਪੀ ਦੇ ਵਿਰੋਧ ਤੇ ਗਏ ਆ, ਉਹ ਜੇ ਕੋਈ ਮੁਲਾਕਾਤ ਕਰਨ ਗਏ ਆ ਤਾਂ ਦੱਸ ਕੇ ਗਏ ਆ ਟਿਕੈਤ ਜੀ, ਟਿਕੈਤ ਜੀ ਤਾਂ ਦੱਸ ਕੇ ਸਾਡੀਆਂ ਮੁਸ਼ਕਲਾਂ ਆਏ ਨੇ, ਕੁਛ ਲੈਣ ਨਹੀਂ ਗਏ ਉਹਨਾਂ ਤੋਂ, ਉਹਨਾਂ ਨੂੰ ਦੱਸ ਕੇ ਆ ਵੀ ਆਹ ਮੁਸ਼ਕਲਾਂ ਨੇ, ਇੰਨੀ ਦੇਰ ਲਈ ਅਸੀਂ ਇੱਥੇ ਬੈਠੇ ਆ, ਤੇ ਜਿਹੜੀ ਉਹਨਾਂ ਨੂੰ ਗਾਈਡੈਂਸ ਚਾਹੀਦੀ ਸੀ ਉਹ ਔਨ ਟੇਬਲ ਉਹਨਾਂ ਨੂੰ ਦੇ ਕੇ ਆਏ। ਚਲੋ, ਮੈਂ ਇੱਕ ਹੋਰ ਛੋਟਾ ਬ੍ਰੇਕ ਲਾਉਂਗਾ, ਹਾਲਾਤ ਇੱਥੇ ਦੇ ਉਹ ਪੇਸ਼ ਕੀਤੇ ਆ। ਠੀਕ ਹੈ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂ ਕੇ ਹਰਮੀਤ ਸਿੰਘ ਕਾਦੀਆਂ ਤੋਂ ਹੋਰ ਬੜੇ ਸਾਰੇ ਸਵਾਲ ਹੋਣ, ਕਿ ਕਈ ਸਵਾਲ ਆ ਜਿਹੜੇ ਹੋ ਸਕਦਾ ਤੁਸੀਂ ਲੋਕ ਵੀ ਮੇਰੇ ਤੋਂ ਸਵਾਲ ਕਰੋ ਕਿ ਇਹ ਸਵਾਲ ਤੁਸੀਂ ਕਿਉਂ ਕਰ ਰਹੇ ਹੋ ਕਿਸਾਨਾਂ ਨੂੰ, ਕਰਨੇ ਪੈਣਗੇ ਜਾਂ ਜੇ ਇਹਨਾਂ ਨੂੰ ਕਿਸਾਨਾਂ ਨੂੰ ਸਵਾਲ ਨਾ ਕੀਤੇ ਤਾਂ ਫਿਰ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲਣੇ, ਤੇ ਬਾਅਦ 'ਚ ਤੁਸੀਂ ਸਾਰੇ ਲੋਕ ਕਹੋਗੇ ਸੰਯੁਕਤ ਕਿਸਾਨ ਮੋਰਚਾ ਸਾਰਾ ਕੁਝ ਸਹੀ ਕਰ ਰਿਹਾ ਸੀ, ਤੁਹਾਨੂੰ ਕੁਝ ਨਹੀਂ ਪਤਾ ਲੱਗਿਆ, ਤੁਸੀਂ ਉਦੋਂ ਕਿਉਂ ਨਹੀਂ ਸਵਾਲ ਕੀਤੇ, ਇਸੇ ਕਰਕੇ ਸਵਾਲ ਕਰ ਰਿਹਾ। ਵਾਪਸ ਆ ਰਿਹਾ, ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹਰਮੀਤ ਸਿੰਘ ਕਾਥੀਆ ਤੋਂ ਅਸੀਂ ਸਿੱਧੇ ਸਵਾਲ ਕਰ ਰਹੇ ਹਾਂ। ਹਰਮੀਤ ਸਿੰਘ ਕਾਥੀਆ, ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਤੋਂ ਜਦੋਂ ਸਵਾਲ ਕੀਤਾ ਜਾਂਦਾ ਉਹ ਇੱਕ ਸਵਾਲ ਦਾ ਜਵਾਬ ਇਸ ਤਰੀਕੇ ਨਾਲ ਦਿੰਦੇ ਆ ਕਿ ਰਪੀਲ ਨੂੰ ਛੱਡ ਕੇ ਤੁਸੀਂ ਬਾਕੀ ਜਦੋਂ ਮਰਜ਼ੀ ਗੱਲਬਾਤ ਲਈ ਆ ਜਾਓ। ਰੇੜਕਾ ਹੁਣ ਹੈ ਕਿੱਥੇ ਆ? ਰਪੀਲ ਵਾਲਾ ਮਾਮਲਾ ਤੁਸੀਂ ਨਹੀਂ ਛੱਡਣਾ ਚਾਹੁੰਦੇ, ਸਰਕਾਰ ਕਹਿੰਦੀ ਅਸੀਂ ਰਪੀਲ ਕਰਨੇ ਨਹੀਂ ਗਏ, ਤੇ ਡਾਇਲੋਗ ਟੁੱਟੂਗਾ ਕਿਵੇਂ ਫਿਰ? ਦੇਖੋ ਗੱਲ ਸੁਣੋ, ਜੇ ਕਾਨੂੰਨ ਦੀ ਗੱਲ ਕਰਦੇ ਹੋ, 22 ਤਰੀਕ ਤੋਂ ਬਾਅਦ ਤਾਂ ਕੋਈ ਮੀਟਿੰਗ ਨਹੀਂ ਹੋਈ। ਪਹਿਲਾਂ ਪ੍ਰਧਾਨ ਮੰਤਰੀ ਨੇ ਕਹਿਤਾ 1 ਮਿੰਟ ਦੀ ਕਾਲ ਆ, ਉਹ 4 ਮਹੀਨੇ ਨਿਕਲੀ, ਉਸ ਤੋਂ ਬਾਅਦ ਅਸੀਂ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਨੂੰ, ਸਾਡੇ ਨਾਲ ਮੀਟਿੰਗ ਦਿੱਤੀ ਜਾਵੇ। ਹੁਣ ਅੱਜ ਬਿਆਨ ਆਇਆ ਤੋਮਰ ਜੀ ਦਾ ਵੀ ਅਸੀਂ ਮੀਟਿੰਗ ਨੂੰ ਤਿਆਰ ਹਾਂ, ਪਰ ਰਪੀਲ ਤੋਂ ਇਲਾਵਾ ਕੋਈ ਵੀ ਗੱਲ ਕਰਨੀ ਸਾਡੇ ਨਾਲ ਆ ਕੇ ਕਰੋ।
शर्त नाल मीटिंग नहीं होंदी, पहला बैठना पऊगा। इन्हां दे लीडर कहिंदे सी टेबल टॉक होनी चाहीदी आ, किसानां नूं टेबल टॉक दे उत्ते बैठ के गल करनी चाहीदी आ। जदों असीं टेबल टॉक लई बैठ रहे हां तां इह भज रही आ सरकार, हर वारी 11 मीटिंगां च इह भजे ने। कलैरिटी किवें किवें होई तुसीं सारी उह कवर वी कीता, ते उह पहला अमेंडमेंट ते आ गए, पहला कहिंदा जिहड़ी मर्जी अमेंडमेंट कर लो, फिर फ्रीज कर तक वी आ गए 22 तरीक नूं। ਜਿਹੜੀ ਏ ਪੀ ਐਮ ਸੀ ਮੰਡੀ ਤੋੜ ਰਹੇ ਆ ਉਹ ਸਟੇਟ ਅਫੇਅਰ ਆ, ਇੱਕ ਗੱਲ ਆ ਵੀ ਬਣਾ ਹੀ ਨਹੀਂ ਸਕਦੀ ਸੈਂਟਰ ਦੇ ਵਿੱਚ ਕਾਨੂੰਨ, ਜਿਹੜੀ ਕੰਟਰੈਕਟ ਫਾਰਮਿੰਗ ਆ ਉਹ ਬਣਾ ਨਹੀਂ ਸਕਦੇ, ਕਿਉਂਕਿ ਸਟੇਟ ਦੇ ਵਿੱਚ ਸਾਫ਼ ਲਿਖਿਆ ਹੋਇਆ ਸਟੇਟ ਦਾ ਹੱਕ ਆ, ਉਹਦਾ ਫੂਡ ਪੈਦਾ ਹੁੰਦਾ ਉਹ ਸਟੇਟ ਨੇ ਉਹਦਾ ਕਾਨੂੰਨ ਬਣਾਉਣਾ। ਕਣਕ ਸਟੇਟ ਨੇ ਬਣਾਉਣੀ ਆ, ਝੋਨਾ ਸਟੇਟ ਨੇ ਵੇਚਣਾ, ਕਿਵੇਂ ਵਿਕੂਗਾ ਕਿੱਦਾਂ ਵਿਕੂਗਾ, ਇਹ ਜਦੋਂ ਕਣਕ ਦੇ ਉੱਤੋਂ ਆਟਾ ਬਣ ਜੂਗਾ ਫੂਡ ਸਟਾਫ ਬਣ ਜੂਗਾ, ਸੈਂਟਰਲ ਡਿਪਾਰਟਮੈਂਟ ਕੋਲ ਚਲੇ ਜਾਂਦਾ, ਫਿਰ ਉਹ ਕਾਨੂੰਨ ਬਣਾ ਸਕਦੇ ਆ, ਉਹ ਇਹਨਾਂ ਦੇ ਹੱਕ ਸੀ। ਆਟੇ ਦੇ ਉੱਤੇ ਕਾਨੂੰਨ ਬਣਾ ਸਕਦੇ ਆ, ਝੋਨੇ ਤੋਂ ਨਿਕਲਿਆ ਚੌਲ ਦੇ ਉੱਤੇ ਕਾਨੂੰਨ ਬਣਾ ਸਕਦੇ ਆ, ਚੌਲ ਦੇ ਕਾਨੂੰਨ ਬਣਾ ਸਕਦੇ, ਸਟੇਟ ਦੇ ਹੱਕ ਆ। ਪਹਿਲੀ ਗੱਲ ਤਾਂ ਫੈਡਰਲ ਢਾਂਚਾ, ਸਟੇਟ ਦੇ ਅਧਿਕਾਰ ਦੇ ਉੱਤੇ ਉੱਪਰ ਅਟੈਕ ਕਰ ਰਹੇ ਨੇ, ਉਹ ਜਿਹੜਾ ਅਟੈਕ ਆ ਉਹ ਜ਼ਿਆਦਾ ਮਾੜਾ ਅਟੈਕ ਆ, ਉਹ ਤੇ ਅਟੈਕ ਜੇ ਹੋ ਗਿਆ, ਜੇ ਕਾਨੂੰਨ ਬਣਾ ਨਹੀਂ ਸਕਦੇ, ਜੇ ਇਹਨਾਂ ਨੂੰ ਹੱਕ ਦੇ ਦੇਣੇ ਸੈਂਟਰ ਨੂੰ, ਕੱਲ ਨੂੰ ਤੁਹਾਡੇ ਸਾਡੀ ਲੈਂਗੁਏਜ ਤੇ ਕਾਨੂੰਨ ਬਣਾ ਦੇਣਗੇ। ਸਾਡੀ ਪੰਜਾਬੀ ਬੋਲੀ ਆ, ਇਹ ਚੱਲਦੀ ਆ, ਕਿਸੇ ਦੀ ਤਾਮਿਲ ਬੋਲੀ ਆ, ਕਿਸੇ ਨੇ ਕਰਨਾਟਕਾ, ਭਾਰਤ ਦੀ ਇੱਕ ਸੁੰਦਰਤਾ ਇਹ, ਲੱਖਣਤਾ ਵਿੱਚ ਏਕਤਾ ਇਹ ਸੁੰਦਰਤਾ, ਉਹਨੂੰ ਇਹ ਭੰਗ ਕਰ ਦੇਣਗੇ। ਜਿਹੜਾ ਹੁਣ ਐਸੈਂਸ਼ੀਅਲ ਗੁੱਡਸ ਐਕਟ ਆ, ਉਹ ਐਸੈਂਸ਼ੀਅਲ ਗੁੱਡਸ ਐਕਟ ਨੂੰ 1955 ਦੇ ਵਿੱਚ ਅਮੈਂਡਮੈਂਟਸ ਕੀਤੀਆਂ ਇਹਨਾਂ ਨੇ, ਉਹ ਅਮੈਂਡਮੈਂਟਸ ਜੇ ਨਾ ਹੁੰਦੀਆਂ ਕੋਵਿਡ-19 ਨਿਕਲ ਕੇ ਗਿਆ। ਉਹਦੇ 'ਚ ਸਾਫ਼ ਕਲੀਅਰ ਕੱਟ ਗੱਲ ਆਈ ਹੋਈ ਆ, ਜੇ ਸਰਕਾਰ MSP ਤੇ ਫਸਲ ਨਾ ਖਰੀਦੀ FCI ਦੇ ਥਰੂ, ਸਰਕਾਰ ਇਸ ਵੇਲੇ ਜੋ ਘਰਾਂ 'ਚ ਬੈਠੀ ਸੀ, ਅਸੀਂ ਗਰੀਬ ਜਨਤਾ ਬੈਠੀ ਸੀ, ਉਹਨਾਂ ਨੂੰ ਫ੍ਰੀ ਅਨਾਜ ਕਿਵੇਂ ਵੰਡ ਦਿੰਦੇ? ਜੇ ਪ੍ਰਾਈਵੇਟ ਬੰਦਾ ਅਨਾਜ ਖਰੀਦੂਗਾ, ਪਹਿਲੀ ਗੱਲ ਤਾਂ ਸਾਡੀ ਲੁੱਟ ਕਰੂਗਾ, ਉਹ ਪ੍ਰੋਪਰਲੀ ਆਪਣਾ ਕਿਤੇ ਬਾਹਰ ਜਾ ਕੇ ਵੇਚ ਦੂਗਾ। ਫਿਰ ਉਹ ਐਕਟ ਕਿੱਡਾ ਖਤਰਨਾਕ ਬਣਾਤਾ, ਚਲ ਵੀ ਪਰਚੇਜ ਕਰਕੇ ਕਿਤੇ ਮਰਜ਼ੀ ਵੇਚ ਸਕਦਾ, ਕੱਲ ਨੂੰ ਸੋਕਾ ਪੈ ਜੇ, ਹੜ ਆ ਜੇ, ਹੋਰ ਹੋ ਜੇ, ਅਨਾਜ ਸਾਡੇ ਹਿੰਦੁਸਤਾਨ ਦਾ, ਭਾਰਤ ਦਾ ਅਨਾਜ ਅਸੀਂ ਪੈਦਾ ਕੀਤਾ, ਕੰਪਨੀ ਨੇ ਇਕੱਠਾ ਕਰਕੇ ਕਿਤੇ ਬਾਹਰਲੀ ਸਟੇਟ 'ਚ ਵੇਚ ਦਿੱਤਾ, ਭੁੱਖਮਰੀ ਸਾਡੀ ਹੋ ਗਈ। ਪਹਿਲਾ ਅਨਾਜ ਤੇ ਹੱਕ ਸਾਡੇ ਭਾਰਤੀਆਂ ਦਾ ਹੱਕ ਆ ਨਾ ਖਾਣ ਦਾ, ਜੇ ਇੱਥੇ ਭੁੱਖਮਰੀ ਪੈ ਗਈ, ਅਨਾਜ ਜਾ ਕੇ ਬਾਹਰ ਵੇਚ ਗਿਆ, ਸੈਸ਼ਨ ਗੁੱਡ ਸੈਕਟ ਬਹੁਤ ਮਾੜੀ ਅਸਰ ਦਾ ਲੈ ਕੇ ਆਊਗਾ। ਜਿਹੜੇ ਅਮਰੀਕਾ ਕੈਨੇਡਾ ਦੇ ਆਪਾਂ ਗੱਲ ਕਰਦੇ ਹਾਂ, ਉਹ ਕਾਨੂੰਨ ਇੱਥੇ ਨਹੀਂ ਲੱਗ ਸਕਦੇ, ਤੇ ਆਬਾਦੀ ਦਾ ਲੈਵਲ ਹੋਰ ਆ। ਤੁਸੀਂ ਐਸੈਂਸ਼ੀਅਲ ਕਮਿਊਨਿਟੀ ਐਕਟ ਦੀ ਗੱਲ ਕਰਦੇ ਹੋ ਵਾਰ-ਵਾਰ, ਤੁਸੀਂ PDS ਦੀ ਗੱਲ ਕਰਦੇ ਹੋ ਵਾਰ-ਵਾਰ, ਬਾਕੀ ਕਾਨੂੰਨ ਮੈਂ ਮੰਨ ਕੇ ਚੱਲਦਾ ਕਿ 3 ਜਿਹੜੇ ਕਾਨੂੰਨ ਹੈਗੇ ਉਹਨਾਂ ਵਿੱਚੋਂ ਐਸੈਂਸ਼ੀਅਲ ਕਮਿਊਨਿਟੀ ਐਕਟ ਹੈ ਜਿਹੜਾ ਉਹ ਆਮ ਲੋਕਾਂ ਨੂੰ ਸਮਝਾਇਆ ਜਾ ਸਕਦਾ ਸੀਗਾ। ਜਿਹੜਾ ਫੈਡਰਲ ਸਟਰਕਚਰ ਦੀ ਤੁਸੀਂ ਗੱਲ ਕਰਦੇ ਹੋ ਉਹ ਪੋਲੀਟੀਸ਼ੀਅਨਾਂ ਨੂੰ ਖੁਦ ਸਮਝ ਹੈ ਕੀ ਹੈ, ਪਰ ਇਹ ਮੁੱਦਾ ਤੁਸੀਂ ਚੱਕਦੇ ਪਏ ਹੋ। ਇਹਨਾਂ ਸਾਰਾ ਚੀਜ਼ਾਂ ਕਲੀਅਰ ਹੋਣ ਦੇ ਬਾਵਜੂਦ ਫੈਡਰਲ ਸਟਰਕਚਰ ਦੀ ਗੱਲ ਤੁਹਾਡੇ ਲਈ ਪੋਲੀਟੀਕਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਪਈਆਂ? ਸਰ ਕਾਦੀਆਂ ਸਾਹਿਬ, ਸਵਾਲ ਤਾਂ ਇਹ ਹੈ, ਫੈਡਰਲ ਸਟਰਕਚਰ ਦੀ ਗੱਲ ਉਹ ਵਾਰ-ਵਾਰ ਕਰਦੀਆਂ, ਬਿਆਨਬਾਜ਼ੀ ਤਾਂ ਬਹੁਤ ਕਰਦੀਆਂ, ਪਰ ਜੋ ਇਹਨਾਂ ਖੇਤੀ ਕਾਨੂੰਨ ਦਾ ਮਾਮਲਾ ਆਉਂਦਾ ਉਹ ਫੈਡਰਲ ਸਟਰਕਚਰ ਦੀ ਕੋਈ ਗੱਲ ਨਹੀਂ ਕਰਦਾ। ਸਰ ਫੈਡਰਲ ਸਟਰਕਚਰ ਦੀ ਗੱਲ ਤੁਸੀਂ ਲੋਕ ਕਰਦੇ ਪਏ ਹੋ, ਕਿਸੇ ਨੂੰ ਸਮਝ ਵੀ ਨਹੀਂ ਫੈਡਰਲ ਸਟਰਕਚਰ ਦੀ ਗੱਲ ਹੈ ਕੀ ਹੈ, ਕਰਨੀ ਕੀ ਹੈ। ਕਾਦੀਆਂ ਸਾਹਿਬ, ਸਰ ਜਦੋਂ ਅਸੀਂ ਬਿਆਨ ਦਿੰਦੇ ਹਾਂ ਵੀ ਸਾਡੇ ਪਿੰਡਾਂ 'ਚ ਨਾ ਉਹ ਹਾਲੇ ਵੀ ਸਿਆਸੀ ਰੋਟੀਆਂ ਨਾ ਸੇਕੋ, ਸਾਡੇ ਨਾਂ 'ਤੇ ਵੋਟਾਂ ਨਾ ਲਵੋ ਹਾਲੇ, ਠੀਕ ਆ, ਸਾਡੇ ਨਾਲ ਤੁਸੀਂ ਖੜੇ ਹੋ, ਉਦੋਂ ਆਹੀ ਗੱਲਾਂ ਦਾ ਗੁੱਸਾ ਆਉਂਦਾ ਵੀ ਜਿਹੜੇ ਲੀਡਰ ਸਾਡੇ ਕੋਲ ਆਉਂਦੇ ਆ ਉਹਨਾਂ ਨੂੰ ਸਾਰੀ ਗੱਲ ਪਤਾ ਤੇ ਜਾਣ ਕੇ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ, ਸਾਡੇ ਜਿਹੜੇ ਹੱਕ ਨੇ ਹੌਲੀ ਹੌਲੀ ਸੈਂਟਰਲਾਈਜੇਸ਼ਨ ਕਰ ਰਹੇ ਨੇ, ਪੰਜਾਬੀ ਬੋਲਦੇ ਜਗ੍ਹਾ ਨਹੀਂ ਲੈ ਸਕੇ, ਮਤਲਬ ਸਟੇਟਾਂ ਦੇ ਹੋਰ ਸਟੇਟਾਂ ਦੇ ਅਲੱਗ ਅਲੱਗ ਰੌਲੇ ਨੇ, ਜਿਹੜੇ ਆਪਣੇ ਆਪਣੇ ਸਟੇਟਸ ਬਣੇ ਨੇ, ਉਹ ਸਟਰਕਚਰ ਇੱਕ ਉਹਦੀ ਦੀਨ ਮਾਨ ਆ, ਜ਼ਮੀਰ ਆ ਇੱਕ ਸਟੇਟ ਦੀ, ਉਹ ਤੇ ਅਟੈਕ ਕੀਤਾ। ਇਹ ਕਾਨੂੰਨ ਜੇ ਲੋਕ ਇੰਨੇ ਜੁੜੇ ਆ, ਜੇ ਸਿਆਸੀ ਬੰਦੇ ਨੇ ਨਹੀਂ ਸਮਝਾਇਆ, ਲੋਕ ਪੜ੍ਹੇ ਲਿਖੇ ਹੋ ਗਏ, ਜਿਹੜਾ ਨਵਾਂ ਯੂਥ ਆ ਪੜ੍ਹਿਆ ਲਿਖਿਆ ਹੋਇਆ, ਸਾਡੇ ਨਾਲ ਧੱਕਾ ਹੋ ਕਿਤੇ ਰਿਹਾ? ਇਹ ਕਾਨੂੰਨ ਬਣਨਾ ਹੀ ਗਲਤ ਆ। ਜਦੋਂ ਆਪਾਂ ਗੱਲ ਕਰਦੇ ਹਾਂ ਕਾਨੂੰਨ ਵਾਪਸ ਲੈਣ ਦੀ, ਜਿਹੜੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਤਾਂ ਹੀ ਕਰ ਰਹੇ ਆ ਨਾ, ਵੀ ਇਹ ਕਾਨੂੰਨ ਬਣਾ ਹੀ ਨਹੀਂ ਸਕਦੇ, ਧੱਕਾ ਘੜ ਰਹੇ ਆ ਸਟੇਟਸ ਨਾਲ। ਜਿਹੜਾ ਕਾਨੂੰਨ ਤੁਸੀਂ ਬਣਾਉਣਾ ਤੁਸੀਂ ਉਹ ਤੇ ਬਣਾਓ, ਤੁਸੀਂ ਫੂਡ ਸਟਾਫ ਤੇ ਬਣਾਓ, ਫੂਡ ਤੇ ਕਿਵੇਂ ਬਣਾ ਲਓਗੇ, ਫਸਲ ਤੇ ਕਿਵੇਂ ਬਣਾ ਲਓਗੇ? ਜਿਹੜੇ ਇੰਨੀ ਦੇਰ ਦਾ ਇੱਥੇ ਮੰਡੀਗੜ੍ਹ ਸਿਸਟਮ ਨਾਲ ਆਪਾਂ ਮੰਡੀ ਬੋਰਡ ਡਿਵੈਲਪ ਕੀਤੇ, ਹਰਿਆਣਾ ਪੰਜਾਬ ਦੇ ਵਿੱਚ ਇੱਕੋ ਜਿਹਾ ਮੰਡੀਗੜ੍ਹ ਸਿਸਟਮ ਆ, ਜੋ ਡਿਵੈਲਪ ਕੀਤੇ 1960s ਤੋਂ, ਆਪਾਂ ਇੱਕ ਇਨਕਮ ਦਾ ਸੋਰਸ ਡਿਵੈਲਪ ਕੀਤਾ ਸਟੇਟਸ ਦਾ, ਉਹ ਤੇ ਦਾਅਵਾ ਕਰਨਾ ਚਾਹੁੰਦੇ ਆ ਵੀ ਸਟੇਟ ਫ੍ਰੀ ਕਰੇ ਆਪਣਾ, ਨਾ ਮੰਡੀ ਬੋਰਡ ਟੈਕਸ ਲਵੇ, ਨਾ ਰੂਰਲ ਡਿਵੈਲਪਮੈਂਟ, ਹੁਣ ਸਾਡੀ ਰੂਰਲ ਡਿਵੈਲਪਮੈਂਟ ਵੀ ਰੱਖ ਲਈ ਸੈਂਟਰ ਨੇ, ਜਾਣ ਕੇ ਧੱਕੇ ਕਰ ਰਹੇ ਆ। ਇਹ ਚੀਜ਼ਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ, ਬੈਠ ਕੇ ਸਮਝਾਉਣੀਆਂ ਪੈਣਗੀਆਂ, ਇਹ ਤੇ ਵਿਚਾਰ ਕਰਨਾ ਪੈਣਾ, ਇਹ ਤੇ ਸਿਰ ਜੋੜ ਕੇ ਬੈਠਣਾ ਪੈਣਾ, ਤਾਂ ਹੀ ਪੰਜਾਬ ਬਚੂਗਾ। ਸਿਰਫ ਪੰਜਾਬ ਨੇ ਆਵਾਜ਼ ਚੱਕੀ ਆ, ਇਹ ਹੱਕ ਸਾਰੇ ਸਟੇਟਾਂ ਦਾ ਆਪਦੀ ਆਪਦੀ ਜੀਓਗ੍ਰਾਫੀਕਲ ਤਰੀਕੇ ਨਾਲ, ਹਰੇਕ ਦਾ ਇੱਕ ਅਲੱਗ ਅਲੱਗ ਹੱਕ ਆ ਆਪਣੇ ਸਟੇਟ ਦਾ, ਉਹ ਲੈ ਕੇ ਆਉਣਾ। ਠੀਕ ਹੈ, ਤੁਸੀਂ PDS ਦੀ ਗੱਲ ਕੀਤੀ ਹੈ, ਤੁਸੀਂ RDF ਨੂੰ ਵੀ ਛੂਹਿਆ ਥੋੜ੍ਹਾ ਜਿਹਾ। ਸਰ ਸਵਾਲ ਇਹ ਆ ਕਾਦੀਆਂ ਸਾਹਿਬ, ਕਿਤੇ ਤਾਂ ਜਾ ਕੇ ਸਾਨੂੰ ਕਿਸੇ 'ਤੇ ਵਿਸ਼ਵਾਸ ਕਰਨਾ ਪਊਗਾ, ਸੁਪਰੀਮ ਕੋਰਟ ਤੱਕ ਇਹ ਸਾਰੀਆਂ ਚੀਜ਼ਾਂ ਜਾ ਰਹੀਆਂ, ਕਮੇਟੀ ਵੀ ਬਣੀ ਹੈ, ਸੁਪਰੀਮ ਕੋਰਟ ਦੇ ਵਿੱਚ 1.5 ਸਾਲ ਲਈ ਕਾਨੂੰਨ ਹੋਲਡ ਕੀਤੇ ਜਾਂਦੇ ਆ, ਤੁਸੀਂ ਖੁਦ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਜਥੇਬੰਦੀਆਂ ਦਾ ਇਤਿਹਾਸ ਤੁਹਾਡਾ ਹੈਗਾ, ਜਥੇਬੰਦੀਆਂ ਦੇ ਵਿਚਾਲੇ ਤੁਸੀਂ ਕਿਸਾਨਾਂ ਦੇ ਹਿੱਤਾਂ ਲਈ ਲੜਦੇ ਰਹੇ ਹੋ, ਤੁਹਾਨੂੰ ਸਿਆਸਤ 'ਤੇ ਵਿਸ਼ਵਾਸ ਕਿਉਂ ਨਹੀਂ ਹੈਗਾ ਕਾਦੀਆਂ ਸਾਹਿਬ? ਕਿਤੇ ਤਾਂ ਵਿਸ਼ਵਾਸ ਕਰਨਾ ਪਊਗਾ ਨਾ, ਕਿਤੇ ਤਾਂ ਗੱਲ ਮੰਨਣੀ ਪਊਗੀ, ਜਾਂ ਅਸੀਂ ਸਿਰਫ ਅੜੀ 'ਤੇ ਰਹਾਂਗੇ? ਕਾਦੀਆਂ ਸਾਹਿਬ,
सारे सी 74 साल विश्वास किया इन्हां ते, अलग अलग पार्टियां जो भी लैके आईयां उहते विश्वास किया। जे तुसीं फार्मिंग कम्यूनिटी की गल करदे आ, तुहाडी आवाज़ विच ब्रेक हो रही है, बहुत जल्दी इत्थे गुटका फड़ के कहिंदी, हाँ जी बोलो बोलो, गुटका फड़ के कोई पार्टी कह दिंदी आ भी असीं कर्जा माफ करना, ते उह कर्जा माफ करन दे चक्कर ते असीं वोटां पा दिंदे आ, उह सरकार बणा जांदे आ, हर टाइम साडे नाल दगा होया, तां विश्वास थोड़ा जिहा इन्हां तों पिछे हटिया। घट्टो घट सियासी पार्टियां नूं अपना कैडिबल बनाउणा चाहीदा, इन्हां नूं विश्वास करन जोड़े कैंडीडेट खड़े करने चाहीदे आ, भी लोक थोड़े ते विश्वास करन, तुसीं उन्नी क गल करो जिन्नी क पूरी कर सकदे हो, एक लंबी लंबियां गल्लां है जी छड्डण दी लोड़ नहीं हैगीआं जिहड़ी आपां पूरियां नहीं कर सकदे। एक घाटे वाली स्टेट च आपां बैठे हां, जे पंजाब दी गल करदे हां, अपने तों 80 ते 90 दे दौर दे विच जिहड़ा अज तक खर्चा घाटा पिया होया, अज तक आपां उहदा सूद ही दे रहे हां। कई गल्लां इह जिहियां जिहड़ी सच्चाई दीआं ने, उह सच्चाई मूहरे रखणी चाहीदी आ। हुणी तुसीं गल कीती सी भी किसान जथेबंदियां तों भी असीं क्वेश्चन करांगे, कल नूं नहीं तां लोकी तुहानूं क्वेश्चन करनगे, ਜਦੋਂ ਸਿਹਤ ਮੋਰਚਾ ਗੱਲ ਕਰ ਰਿਹਾ ਸੀ, ਫਾਈਟ ਕਰ ਰਹੇ ਸੀ, ਤੁਸੀਂ ਉਦੋਂ ਕਿਉਂ ਨਹੀਂ ਨੁਕਸ ਕੱਢੇ? ਬਿਲਕੁਲ ਤੁਹਾਡੀ ਠੀਕ ਗੱਲ ਆ, ਜੇ ਆਪਾਂ ਵਿਚਾਰ ਨਹੀਂ ਕਰਾਂਗੇ, ਦੂਜੇ ਨਾਲ ਨੁਕਤਾਚੀਨੀ ਨਹੀਂ ਕਰਾਂਗੇ, ਫਿਰ ਆਪਾਂ ਸਹਿਜਤਾ ਨਾਲ ਅੱਗੇ ਨਹੀਂ ਵੱਧ ਸਕਾਂਗੇ, ਆਪਾਂ ਸਹੀ ਤਰੀਕੇ ਨਾਲ ਅੱਗੇ ਨਹੀਂ ਵੱਧ ਸਕਾਂਗੇ। ਆਪਾਂ ਜਦ ਤੱਕ ਦੋਨੇ ਬੈਠ ਕੇ ਲੋਕਾਂ 'ਚ ਬਾਈ ਏਅਰ ਆਪਾਂ ਗੱਲ ਨਹੀਂ ਪਹੁੰਚਾਉਂਦੇ ਵੀ ਸਾਡਾ ਵਿਚਾਰ ਇਹ ਆ, ਉਸ ਤੋਂ ਬਾਅਦ ਲੋਕਾਂ ਦਾ ਫੈਸਲਾ ਜਿਹੜਾ ਵੱਡਾ ਹੁੰਦਾ, ਜਿਹੜੇ ਲੋਕ ਫੈਸਲਾ ਲੈਂਦੇ ਆ ਉਹ ਵੱਡਾ ਹੁੰਦਾ, ਜਿਹੜਾ ਕੱਲ੍ਹ ਦਾ ਹੀ ਵਿਚਾਰ ਲਿਖ ਲਓ, ਜਦੋਂ ਉਹਦਾ ਆਇਆ ਲੋਕਾਂ ਨੇ ਉਹਦਾ ਫਤਵੇ ਨੂੰ ਸਲਾਮ ਕੀਤਾ, ਸੁਜਤ ਮੋਰਚੇ ਨੇ ਬੈਕ ਲਿੱਤਾ, ਤਾਂ ਉਹ ਫਤਵਾ ਲੋਕਾਂ ਨੇ ਸਲਾਮ ਨਹੀਂ ਕੀਤਾ। ਹਮੇਸ਼ਾ ਗੱਲ ਲੋਕਾਂ ਦੀ ਸੁਣਨੀ ਚਾਹੀਦੀ ਆ, ਜਿਹੜੇ ਆਵਾਮ ਦੀ ਵੱਲ ਬਹੁਤ ਸੁਣਨੀ ਚਾਹੀਦੀ ਆ। ਇਹੀ ਮੋਦੀ ਜੀ ਨੂੰ ਅਸੀਂ ਰੋਂਦੇ ਆ ਵੀ ਆਵਾਮ ਤੁਹਾਡੀ ਕੀ ਰੌਲਾ ਪਾ ਰਹੀ ਆ, ਤੁਸੀਂ ਆਪਣੀ ਜਿੱਦ ਕਰੀ ਜਾ ਰਹੇ ਹੋ। ਕਾਦੀਆਂ ਸਾਹਿਬ, ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਹੈ, ਉਹ ਤੁਹਾਡੇ ਅੰਦੋਲਨ ਨੂੰ ਅਨੈਤਿਕ ਕਹਿ ਰਹੇ ਹੈ, ਅਹਿੰਸਕ ਕਹਿ ਰਹੇ ਹੈ, ਹਿੰਸਕ ਗਤੀਵਿਧੀਆਂ ਕਹਿੰਦੇ ਵੱਧ ਗਈਆਂ 'ਚ। ਸਰ, ਇਹੋ ਜਿਹੇ ਜਦੋਂ ਤੁਹਾਡੇ 'ਤੇ ਇਲਜ਼ਾਮ ਲੱਗਦੇ ਆ ਮੋਰਚੇ 'ਤੇ, ਇਸ ਤੋਂ ਇਲਾਵਾ ਉੱਥੇ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਨੇ ਉਹਨਾਂ ਦਾ ਵੀ ਹਵਾਲਾ ਦਿੱਤਾ, ਉਹ ਸਾਰੀਆਂ ਘਟਨਾਵਾਂ ਦੇ ਵਿਚਾਲੇ ਤੁਸੀਂ ਆਪਦੀ ਬੈਠਕ ਦੇ ਵਿੱਚ ਕੀ ਚਰਚਾ ਕਰਦੇ ਹੋ? ਕਿਉਂਕਿ ਤੁਹਾਡਾ ਅੰਦੋਲਨ ਤਾਂ ਖਰਾਬ ਕਰਨ ਦੀ ਕੋਸ਼ਿਸ਼ ਸ਼ੁਰੂ ਤੋਂ ਕੀਤੀ ਜਾ ਰਹੀ ਹੈ, ਤੁਸੀਂ ਵਾਰ ਵਾਰ ਇਲਜ਼ਾਮ ਲਾਉਂਦੇ ਰਹੇ ਹੋ, ਹੁਣ ਵੀ ਕੀਤੀ ਜਾਵੇਗੀ? ਸਾਰੇ ਜਿਹੜੇ ਅਸੀਂ ਬੈਠੇ ਹਾਂ, ਪੰਜ ਪੰਜ ਛੇ ਛੇ ਪਿੰਡ ਨਾਲ ਦਿਆਂ ਦੇ ਲੰਗਰ ਛਕਾਉਂਦੇ ਪਏ ਹਾਂ, ਘੱਟੋ ਘੱਟ 7 ਮਹੀਨੇ ਹੋ ਗਏ, ਉਹਦੀ ਗੱਲ ਸਰਕਾਰ ਨੇ ਕੀਤੀ। ਜਦੋਂ ਇਹਨਾਂ ਨੂੰ ਆਕਸੀਜਨ ਨਹੀਂ ਮਿਲਦੀ ਸੀ, ਸਾਡੇ ਜਿਹੜੇ ਕੱਚੇ ਹਸਪਤਾਲ ਬਣਾਏ ਹੋਏ ਨੇ ਸਿੰਘੂ ਬਾਰਡਰ ਦੇ, ਟਿਕਰੀ ਬਾਰਡਰ ਦੇ ਉੱਤੇ, ਉਹਨਾਂ ਨੇ ਉਹਨਾਂ ਲੋਕਾਂ ਦਾ ਇਲਾਜ ਕੀਤਾ, ਉਹਨਾਂ ਨੂੰ ਆਕਸੀਜਨ ਉਪਲਬਧ ਕਰਕੇ ਦਿੱਤੀ, ਉਹਦੀ ਕਿਸੇ ਆਵਾਜ਼ ਸੁਣੀ? ਦਿੱਲੀ ਦੇ ਵਿੱਚ ਜੇ ਆਕਸੀਜਨ ਭੇਜੀ ਗਈ, ਜਿਹਨਾਂ ਨੂੰ ਕੋਈ ਸੰਸਕਾਰ ਨਹੀਂ ਕਰਦਾ ਸੀ, ਉਹ ਸਾਡੇ ਕਿਸਾਨ ਜਿਹੜੇ ਯੂਥ ਨੇ ਵਲੰਟੀਅਰ ਤੌਰ 'ਤੇ ਉੱਥੇ ਜਾ ਕੇ ਉਹਨਾਂ ਨੇ ਸੰਸਕਾਰ ਕੀਤੇ ਕੋਵਿਡ-19 ਦਾ, ਜਦੋਂ ਕੋਈ ਖੜਦਾ ਨਹੀਂ ਸੀ, ਕੋਲ ਸਕਾ ਨਹੀਂ ਖੜਦਾ ਸੀ, ਉਹਦੀ ਕਦੀ ਗੱਲ ਕੀਤੀ? ਜਿਹੜੀ ਉਹਦੀ ਸੇਵਾ ਚੱਲਦੀ ਪਈ ਆ ਉੱਥੇ ਲਗਾਤਾਰ ਨਿਮਰਤਾ ਨਾਲ, ਜਿਹੜੇ ਲੋਕ ਬੈਠੇ ਨੇ ਕਿਸੇ ਨੂੰ ਆਸੇ ਪਾਸੇ ਤੰਗ ਨਹੀਂ ਕਰ ਰਹੇ, ਸਗੋਂ ਉਹਨਾਂ ਨੂੰ ਪੁੱਛ ਲੈਂਦੇ ਵੀ ਤੁਸੀਂ ਔਖੇ ਹੋ ਜ਼ਰੂਰ ਆ, ਪਰ ਸਾਡੀ ਲੜਾਈ ਬਹੁਤ ਵੱਡੀ ਹੈ, ਕਦੀ ਉਹ ਗੱਲ ਕੀਤੀ? ਤੁਸੀਂ ਉਹ ਕਵਰ ਕਰੋ, ਜੇ ਉਹ ਤੋਂ ਨੈਤਿਕਾ ਲੱਗਦੀ ਆ ਤੁਹਾਨੂੰ ਤਾਂ ਅਸੀਂ ਰਿਪੋਰਟ ਕਰਨ ਨੂੰ ਤਿਆਰ ਹਾਂ, ਅਸੀਂ ਗੁਨਾਹਗਾਰ ਹੋਵਾਂਗੇ ਜੇ ਨੈਤਿਕਾ ਚੱਲ ਰਹੀ ਆ। ਇੱਕ ਅੱਧਾ ਕੇਸ ਜਿਹੜਾ ਲਿਆ ਕੇ, ਜਿਹੜਾ ਇੱਕ ਪਰਸਨਲ ਕੇਸ ਆ, ਜਿਹੜੀ ਸੁਸਾਈਡ ਹੋਈ ਆ, ਇਲਾਕੇ ਬੰਦੇ ਨੇ, ਲੇਡੀਜ਼ ਉੱਥੇ ਮੰਦਿਰ ਗੁਰਦੁਆਰਾ ਮਸਜਿਦ ਮੱਥਾ ਟੇਕਣ ਜਾਂਦੀਆਂ ਨੇ, ਪੰਜਾਬ ਹਰਿਆਣਾ ਯੂਪੀ ਤੋਂ ਆ ਕੇ, ਜਿਹੜਾ ਕਹਿੰਦਾ ਉੱਥੇ ਨਹੀਂ ਗਿਆ ਤਾਂ ਸਮਝ ਲਓ ਵੀ ਆਪਣਾ ਜਵਨ ਜਿਹੜਾ ਜਨਮ ਲਿੱਤਾ ਉਹ ਸਫਲ ਨਹੀਂ ਹੋਇਆ, ਤੇ ਐ ਜੀ ਅਸੀਂ ਪੂਜਨਕ ਜਗ੍ਹਾ ਬਣਾ ਲਈ। ਸਾਡੀ ਸਟੇਜ ਦੇ ਉੱਤੇ ਸਵੇਰੇ ਪਾਠ ਵੀ ਹੁੰਦਾ, ਨਮਾਜ਼ ਵੀ ਪੜ੍ਹੀ ਜਾਂਦੀ ਆ, ਉੱਥੇ ਪੂਜਾ ਵੀ ਕੀਤੀ ਜਾਂਦੀ ਆ, ਤਿੰਨੇ ਧਰਮਾਂ ਦਾ ਬਰਾਬਰ ਸਤਿਕਾਰ ਸਵੇਰੇ ਕਰਕੇ ਫਿਰ ਅਸੀਂ ਸਟੇਜ ਚਲਾਉਂਦੇ ਹਾਂ। ਇਸ ਤੋਂ ਵੱਡੀ ਭਾਈਚਾਰਕ ਸਾਂਝ ਇਹ ਦਿਖਾ ਦੇਣ ਇਹਨਾਂ ਦੀ ਸਟੇਜ 'ਤੇ ਕਦੀ ਹੋਈ ਹੋਵੇ। ਚਲੋ, ਮੈਂ ਇੱਕ ਹੋਰ ਛੋਟਾ ਜਿਹਾ ਵਕਫਾ ਲਊਂਗਾ, ਹਰਮੀਤ ਸਿੰਘ ਕਾਤੀਆਂ ਵਾਪਸ ਆਊਂਗਾ, ਅਖੀਰਲੇ ਹਿੱਸੇ ਵਿੱਚ ਅਸੀਂ ਹੋਵਾਂਗੇ। ਬਹੁਤ ਸਾਰੇ ਸਵਾਲ ਹੈ, ਕਿਸਾਨ ਮੋਰਚਾ ਕਿੰਨਾ ਲੰਬਾ ਚੱਲੇਗਾ? ਆਜ਼ਾਦੀ ਦੇ ਸੰਘਰਸ਼ ਤੋਂ ਬਾਅਦ ਇਹ ਮੋਰਚਾ ਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਮੋਰਚਾ ਇਸ ਵੇਲੇ, ਅਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਵਖਰੇਵਾਂ ਦੀ ਖਬਰ ਵੀ ਆਉਂਦੀ ਹੈ, ਵਖਰੇਵਾਂ ਹੋਊਗਾ ਵੀ, ਇਹਦੇ ਵਿੱਚ ਕਹਿਣ ਵਿੱਚ ਕੋਈ ਹਿਚਕਚਾਟ ਨਹੀਂ ਹੋਣੀ ਚਾਹੀਦੀ। ਉਸ ਸਭ ਦੇ ਬਾਵਜੂਦ ਜੇ ਇੰਨੇ ਮਹੀਨੇ ਅੰਦੋਲਨ ਚੱਲਦਾ ਤਾਂ ਸਰਕਾਰ ਨੂੰ ਸੋਚਣਾ ਪਵੇਗਾ। ਜੇ ਸਰਕਾਰ ਸੋਚਦੀ ਪਈ ਹੈ, ਇਸ ਸੋਚ ਦੇ ਵਿਚਾਲੇ ਸਰਕਾਰ ਦੀ ਜਿਹੜੀ ਆਪਦੀ ਧਿਰ ਹੈ, ਆਪਦੀ ਪਾਰਟੀ ਹੈ ਜਿਹੜੀ, ਉਹਦੇ ਵਿੱਚ ਵਖਰੇਵੇਂ ਕਿਉਂ ਸਾਹਮਣੇ ਆ ਰਿਹਾ? ਸਵਾਲ ਇਹ ਵੀ ਹੋਣਾ ਚਾਹੀਦਾ, ਕਿਸਾਨਾਂ ਦੇ ਵਖਰੇਵੇਂ ਤਾਂ ਸਾਰੇ ਪੁੱਛ ਰਹੇ ਆ, ਬੀਜੇਪੀ ਵਿੱਚ ਖੁਦ ਵੀ ਵਖਰੇਵੇਂ ਆ ਰਹੇ ਆ, ਉਹ ਕਿਉਂ ਆ ਰਹੇ ਆ? ਵਾਪਸ ਆ ਰਹੇ ਆ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹਰਮੀਤ ਸਿੰਘ ਕਾਦੀਆ ਸਾਡਾ ਮੌਜੂਦ ਹੈਗੇ ਆ, ਹਰਮੀਤ ਸਿੰਘ ਕਾਦੀਆ ਦੇ ਦਾਦਾ, ਹਰਮੀਤ ਸਿੰਘ ਕਾਦੀਆ ਦੇ ਪਿਤਾ, ਇਹਨਾਂ ਸਾਰਿਆਂ ਨੇ ਕਿਸਾਨ ਸੰਘਰਸ਼ ਵਿੱਚ ਯੋਗਦਾਨ ਪਾਇਆ ਅਤੇ ਹੁਣ ਹਰਮੀਤ ਸਿੰਘ ਕਾਦੀਆ ਲੱਗੇ ਹੋਏ ਆ। ਕਾਦੀਆ ਸਾਹਿਬ, ਸਵਾਲ ਇਹ ਪੁੱਛਿਆ ਜਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕਿਸੇ ਹੋਰ ਮੰਸ਼ਾ ਲਈ ਉੱਥੇ ਬੈਠੇ ਹੋਏ ਆ, ਇਹਨਾਂ ਨੇ ਕੋਈ ਹੋਰ ਮੰਸ਼ਾ, ਇਹਨਾਂ ਦਾ ਕੋਈ ਗੁਪਤ ਏਜੰਡਾ? ਮੰਤਰੀਆਂ ਦਾ ਬਿਆਨ ਤੁਸੀਂ ਸੁਣਿਆ ਵੀ ਹੋਊਗਾ, ਮੈਂ ਨਾਮ ਲੈਣ ਦੀ ਜ਼ਰੂਰਤ ਨਹੀਂ, ਤੁਹਾਨੂੰ ਸਭ ਕੁਝ ਪਤਾ ਹੈਗਾ। ਤੁਹਾਡਾ ਗੁਪਤ ਏਜੰਡਾ ਕੀ ਹੈ? ਹਰਮੀਤ ਸਿੰਘ ਕਾਦੀਆਂ ਨੇ ਕੱਲ੍ਹ ਨੂੰ ਸਿਆਸਤ ਵਿੱਚ ਐਂਟਰੀ ਮਾਰਨੀ ਹੈ?
ਸਾਡਾ ਗੁਪਤ ਏਜੰਡਾ ਹੈਗਾ ਵੀ ਇਹ ਤਿੰਨ ਕਾਨੂੰਨ ਵਾਪਸ ਹੋਣ, ਐਮ ਐਸ ਪੀ ਬਣੇ, ਕਾਨੂੰਨ ਬਣੇ, ਨਵੇਂ ਰਿਫੋਰਮਸ ਬਣਨ, ਸਾਡੇ ਪੰਜਾਬ ਦੇ ਵਿੱਚ ਕਾਰਗੋ ਏਅਰਪੋਰਟ ਸਾਨੂੰ ਦਾਲ ਲਾਈ ਜਾਵੇ, ਸਾਨੂੰ ਐਸ ਵਾਈ ਐਲ ਦਾ ਪਾਣੀ ਵੀ ਦਿੱਤਾ ਜਾਵੇ, ਸਾਨੂੰ ਪੰਜਾਬ ਚੰਡੀਗੜ੍ਹ 'ਚ ਹਿੱਸਾ ਦਿੱਤਾ ਜਾਵੇ, ਸਾਡੇ ਇੱਥੇ ਫਸਲੀ ਚੱਕਰ ਚੇਂਜ ਕਰਕੇ ਜਿਹੜਾ ਪ੍ਰਦੂਸ਼ਣ ਹੋਇਆ ਹਰਿਆਣਾ ਝੋਨਾ ਉਗਾਉਣ ਖਾਤਰ ਪੂਰੇ ਭਾਰਤ ਨੂੰ ਰਜਾਉਣ ਖਾਤਰ, ਅਤੇ ਅੱਜ ਜੇ ਸਰਪਲਸ ਹੋ ਚੁੱਕੀਆਂ ਸਟੇਟਸ, ਤਾਂ ਇਹ ਨਵਾਂ ਰਿਫੋਰਮਸ ਲਿਆ ਕੇ ਵੈਜੀਟੇਬਲਸ ਵੱਲ, ਫੋਰੈਸਟਰੀ ਵੱਲ, ਦਾਲਾਂ ਵੱਲ, ਪਲਸਿਸ ਵੱਲ ਉੱਧਰ ਧਿਆਨ ਦਿੱਤਾ ਜਾਵੇ ਅਤੇ ਇਹਨੂੰ ਐਕਸਪੋਰਟ ਕੀਤਾ ਜਾਵੇ, ਕਿਉਂਕਿ ਬਾਕੀ ਸਟੇਟ ਸਰਪਲਸ ਹੋ ਚੁੱਕੀ ਆ, ਤਾਂ ਅਸੀਂ ਇਸ ਨੂੰ ਇਹਦਾ ਫੋਰਨ ਕਰੰਸੀ ਇਕੱਠੀ ਕਰ ਸਕੀਏ ਅਤੇ ਇਹ ਖੇਤੀ ਨੂੰ ਵਸਦਾ ਪੰਜਾਬ ਜਿਵੇਂ ਸੋਨੇ ਦੀ ਚਿੜੀ ਕਹਿੰਦੇ ਸੀ ਉਹੋ ਜਿਹਾ ਬਣਾ ਸਕੀਏ। ਤੁਸੀਂ ਜਿਹੜਾ ਇਸ਼ਾਰਾ ਕੀਤਾ ਕਿ ਦੋਹਾਂ ਮੁਲਕਾਂ ਦੇ ਵਿਚਾਲੇ ਜਿਹੜਾ ਲਾਂਘਾ ਖੁੱਲ੍ਹਣਾ ਚਾਹੀਦਾ, ਵਪਾਰ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ, ਇਸ ਨੂੰ ਕੋਈ ਪੋਲੀਟੀਕਲ ਪਾਰਟੀ ਟੱਚ ਨਹੀਂ ਕਰ ਪਾ ਰਹੀ, ਉਹਨਾਂ ਦੀ ਕੋਈ ਮਜਬੂਰੀ ਹੈ? ਨਵਜੋਤ ਸਿੰਘ ਸਿੱਧੂ ਹੋਰਾਂ ਦਾ ਮੈਂ ਬਿਆਨ ਕਈ ਵਾਰੀ ਸੁਣਿਆ ਇਸ ਬਾਬਤ, ਇਸ ਤੋਂ ਇਲਾਵਾ ਮੈਂ ਨਹੀਂ ਸੁਣ ਪਾ ਰਿਹਾ ਕਿਸੇ ਪੋਲੀਟੀਕਲ ਪਾਰਟੀ ਵੱਲੋਂ, ਉਹਨਾਂ ਦੀ ਕੋਈ ਮਜਬੂਰੀ ਹੈ ਜਾਂ ਇਸ ਵਿੱਚ ਕੋਈ ਪੂਰਾ ਸੱਚ ਨਹੀਂ ਹੈਗਾ? ਦੇਖੋ, ਕੋਈ ਨਾ ਕੋਈ ਮਜਬੂਰੀ ਹੋਊਗੀ ਜਿਹੜੀ ਤੁਹਾਨੂੰ ਲੱਭਣੀ ਪੈਣੀ ਆ, ਅਸੀਂ ਤਾਂ ਲੱਭ ਨਹੀਂ ਪਾਏ ਹਾਲੇ ਤੱਕ। ਸਿਆਸੀ ਪਾਰਟੀਆਂ ਨੂੰ ਇੱਕ ਇੱਕ ਨੂੰ ਪੁੱਛਣਾ ਪੈਣਾ ਵੀ ਕੀ ਮਜਬੂਰੀ ਆ। ਸਰ, ਮੈਂ ਪੁੱਛ ਰਿਹਾ ਸੀਗਾ ਤੁਹਾਡੀ ਕੋਈ ਸਿਆਸੀ ਮਜਬੂਰੀ ਤਾਂ ਨਹੀਂ ਹੈਗੀ ਜਾਂ ਤੁਹਾਡੀਆਂ, ਮੈਂ ਸਾਰੀਆਂ ਧਿਰਾਂ ਦੀ ਗੱਲ ਕਰ ਰਿਹਾ ਸਰ, ਜਾਂ ਕੋਈ ਸਿਆਸੀ ਤੁਹਾਡੀ ਲੋੜ ਤਾਂ ਨਹੀਂ ਹੈਗੀ ਕਿ ਤੁਸੀਂ ਇਸ ਮੋਰਚੇ ਨੂੰ ਓਨੀ ਤੇਜ਼ੀ ਨਾਲ ਅੱਗੇ ਨਹੀਂ ਵਧਾ ਸਕੇ, ਜਾਂ ਇਹ ਮੋਰਚਾ ਠੰਡਾ ਪਿਆ ਹੋਇਆ ਜਿਵੇਂ ਕਿ ਬਾਕੀ ਲੋਕ ਕਹਿ ਰਹੇ ਆ? ਪਹਿਲੀ ਗੱਲ ਤਾਂ ਸਿਆਸੀ ਮਜਬੂਰੀ ਹੈ ਹੀ ਨਹੀਂ, ਕੱਲ ਦੇ ਬਿਆਨ ਤੋਂ ਕਲੀਅਰ ਹੋ ਗਿਆ ਜੀ, ਸਾਰੇ ਸਿਆਸਤਦਾਨਾਂ ਨੂੰ ਪਿੱਛੇ ਹਟਾ ਤਾ, ਤੇ ਪਰਸਨਲੀ ਤੌਰ ਤੇ ਤਾਂ ਕਈ ਬੰਦੇ ਜਾਣਦੇ ਹੋਣਗੇ, ਕਈ ਕਹਿੰਦੇ ਹੋਣਗੇ ਆਹ ਕੀ ਕਰਤਾ। ਸਿਆਸੀ ਤਰੀਕ ਕਰਨਾ ਹੁੰਦਾ ਤਾਂ ਅੱਜ ਕਿਸੇ ਦੇ ਇਸ਼ਾਰੇ ਤੇ ਕੰਮ ਕਰਦੇ, ਅਸੀਂ ਅੱਜ ਆਪਣੇ ਖੜੇ ਹਾਂ। ਇੱਕ ਦੂਜੀ ਤੁਸੀਂ ਗੱਲ ਕਹੀ ਆ ਵੀ ਕਿਸੇ ਤੁਹਾਡਾ ਨਹੀਂ ਹੋ ਸਕਦਾ, ਕਿਸੇ ਦਾ ਹੋ ਸਕਦਾ। ਦੇਖੋ, 32 ਜਥੇਬੰਦੀਆਂ ਜੁੜੀਆਂ, ਅਲੱਗ ਅਲੱਗ ਆਈਡੋਲੋਜੀ ਨੇ, ਅਲੱਗ ਅਲੱਗ ਫੋਰਮ ਬਣੇ ਹੋਏ ਨੇ, 16 ਦਾ ਫੋਰਮ ਇੱਕ ਆ, 10 ਦਾ ਇੱਕ ਆ, 5 ਦਾ ਇੱਕ ਆ। ਕੋਈ ਪੋਲੀਟੀਕਲ ਪਾਰਟੀਆਂ ਨੂੰ ਖੜੇ ਵੀ ਕਰਦੇ ਆ, ਕਮਿਊਨਿਸਟ ਪਾਰਟੀਆਂ ਕਈ ਹੈਗੀਆਂ ਜਿਹੜੀਆਂ ਖੜੇ ਹੁੰਦੀਆਂ, ਉਹਨਾਂ ਦੇ ਵਿੰਗ ਸਾਡੇ ਵਿੱਚ ਨੇ, ਕਈ ਸਾਡੇ 16 ਦੇ ਵਿੱਚ ਨੇ ਜਿਹੜੇ ਪਹਿਲਾਂ ਹਿੱਸਾ ਲੈ ਚੁੱਕਿਆ ਸਿਆਸੀ ਦੇ ਵਿੱਚ, ਜਾਂ ਅਸੀਂ ਸੋਸ਼ਲਿਸਟ ਜਿਹੜੇ ਹੈਗੇ ਆ ਸਪੋਰਟ ਕਰਦੇ ਹਾਂ ਕਿਸੇ ਪੋਲੀਟੀਕਲ ਪਾਰਟੀ ਦਾ ਜਿਹੜਾ ਸਰਕਾਰ ਬਣਦੀ ਆ। ਇਹ ਅਲੱਗ ਅਲੱਗ ਵੇਰਵੇ ਪਿਛਲਾ ਰਿਕਾਰਡ ਰਿਹਾ, ਪਰ ਹੁਣ ਜਿਹੜਾ ਅਸੀਂ ਬੰਧਨ ਬਣਾਇਆ ਨਵਾਂ, ਇਹਨੂੰ ਲੋਕਾਂ ਨੇ ਜ਼ਿਆਦਾ ਸਵੀਕਾਰ ਕੀਤਾ। ਜਦੋਂ 32 ਇਕੱਠੇ ਹੋ ਕੇ ਲੜੀਆਂ ਤਾਂ ਲੋਕਾਂ ਨੇ ਮੰਨਿਆ ਵੀ ਹਾਂ, ਹੁਣ ਤੁਸੀਂ ਆਪਣੀ ਪ੍ਰਧਾਨਗੀ ਨਹੀਂ, ਹੁਣ ਕਿਸਾਨਾਂ ਦੀ ਗੱਲ ਕਰ ਰਹੇ ਹੋ, ਅਤੇ ਤੁਹਾਨੂੰ ਫਤਵਾ ਦਿੱਤਾ, ਅਤੇ ਇਸ ਫਤਵੇ ਨੂੰ ਅੱਗੇ ਲੈ ਜਾਣਾ ਹੀ ਸਾਡਾ ਮੇਰੇ ਖਿਆਲ ਨਾਲ ਮੇਨ ਏਮ ਹੋਣਾ ਚਾਹੀਦਾ ਵੀ ਆਪਾਂ ਇਹਨੂੰ ਪ੍ਰੈਸ਼ਰ ਗਰੁੱਪ ਹੀ ਰਹਿਣ ਦਈਏ। ਇਸ ਪ੍ਰੈਸ਼ਰ ਗਰੁੱਪ ਕਾਰਨ ਇੱਜ਼ਤ ਜ਼ਿਆਦਾ ਮਿਲ ਰਹੀ ਆ, ਜੇ ਕੋਈ ਸਿਆਸੀ ਪਾਰਟੀ ਹੁੰਦੀ ਇੰਨੀ ਇਕੱਠ ਨਹੀਂ ਕਰ ਸਕਦੀ। ਠੀਕ ਹੈ ਮਿਸਟਰ ਕਾਦੀਆ, ਜੋ ਪੰਜਾਬ ਬੀਜੇਪੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ, ਕਿਸਾਨ ਸੰਘਰਸ਼ ਨੂੰ ਉਸ ਦਾ ਕੋਈ ਫਾਇਦਾ ਹੋਊਗਾ, ਜਾਂ ਫੁੱਟ ਤੁਹਾਨੂੰ ਸਿਰਫ ਇਹ ਲੱਗਦੀ ਹੈ ਕਿ ਇੱਕ ਦਿਖਾਵੇ ਵਾਲੀ ਫੁੱਟ ਹੈ? ਦੇਖੋ, ਸਾਡਾ ਇੱਕ ਪੰਜਾਬ ਦੇ ਵਿੱਚ ਬਹੁਤ ਪੁਰਾਣਾ ਭਾਈਚਾਰਾ ਬੈਠਾ, ਅਸੀਂ ਇੱਕ ਦੂਜੇ ਨਾਲ ਵਰਤਦੇ ਹਾਂ। ਸਿਆਸੀ ਤੌਰ 'ਤੇ ਉਹ ਅਲੱਗ ਸੋਚ ਰੱਖ ਸਕਦੇ ਹੋਣਗੇ, ਧਰਮ ਅਲੱਗ ਹੋ ਸਕਦਾ, ਪਰ ਸਾਡਾ ਭਾਈਚਾਰਾ ਇੱਕ ਆ, ਅਸੀਂ ਉੱਥੇ ਵਿਚਰਦੇ ਰਹੇ ਹਾਂ। ਆਹੀ ਗੱਲ ਅਸੀਂ 9-10 ਮਹੀਨੇ ਪਹਿਲਾਂ ਕਹੀ ਸੀ ਵੀ ਆਪਣਾ ਭਾਈਚਾਰਾ ਵਿਗੜੂਗਾ, ਭਾਈ ਤੁਹਾਡੀ ਜਿਹੜੀ ਪਾਰਟੀ ਆ ਸਾਡੇ ਉਲਟ ਲਾਅ ਲੈ ਕੇ ਆ ਗਈ, ਤੁਸੀਂ ਉੱਥੇ ਜਾ ਕੇ ਸਾਡਾ ਕੇਸ ਰੱਖੋ ਅਤੇ ਸਾਡਾ ਇਹ ਕਾਨੂੰਨ ਸਾਡੇ ਤਿੰਨੇ ਪਿੱਛੇ ਕਰਾਓ। ਜੇ ਉਹ, ਮੈਂ ਕਹਿੰਦਾ ਵੀ ਦੇਰ ਆਏ ਦਰੁਸਤ ਆਏ, ਜੇ ਹੁਣ ਵੀ ਬੋਲਿਆ ਉਹ ਪੰਜਾਬੀ ਭਰਾ ਨੇ ਸਾਡੇ, ਉਹਨਾਂ ਨੂੰ ਪੰਜਾਬ ਦੀ ਹਾਲਾਤ ਪਤਾ ਸੀ, ਜਿਹੜੇ ਮੂਹਰੇ ਲੱਗੇ ਸੀ ਉਹਨਾਂ ਨੂੰ ਤੱਕ ਦੱਸਿਆ ਨਹੀਂ ਵੀ ਇਹ ਪੰਜਾਬ ਕਿਹੋ ਜਿਹਾ, ਇਹਦਾ ਹਿਸਟਰੀ ਕੀ ਆ। ਲੜਨ ਜਾਂਦਾ ਤੇ ਪਹਿਲਾਂ ਤਾਂ ਨਿਕਲਦਾ ਹੀ ਨਹੀਂ, ਜੇ ਨਿਕਲ ਜੇ ਤੇ ਵਾਪਸ ਨਹੀਂ ਜਾਂਦਾ। ਜਿਵੇਂ ਇੱਕ ਬੰਦੇ ਨੇ ਮਜ਼ਾਕ ਕੀਤਾ ਸੀ ਵੀ ਪੰਜਾਬੀ ਦਾ ਕਮਿੰਟ ਕਹਿ ਕੇ ਪੂਰਾ ਦਿਹਾੜੀ ਨਹੀਂ ਆਉਂਦਾ ਤੇ 6 ਮਹੀਨੇ ਕਹਿ ਕੇ ਕਿੱਥੋਂ ਮੁੜਦੇ ਨੇ। ਇਸ ਲੜਾਈ ਨੂੰ ਲੜਨ ਦੀ ਸ਼ਮਤਾ ਇਹ ਪੰਜਾਬ ਰੱਖਦਾ ਸੀ, ਇਹ ਲੜੀ ਵੀ ਆ ਤੇ ਲੋਕ ਵੀ ਇਹ ਮੰਨਦੇ ਵੀ ਪੰਜਾਬੀਆਂ ਨੇ ਲੜਾਈ ਲੈ ਕੇ ਗਏ ਆ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਕੋਈ ਇਹ ਗੱਲਬਾਤ ਚੱਲ ਰਹੀ ਹੈ ਕਿ ਜਿਵੇਂ ਤੁਹਾਡੇ ਨੂੰ ਵਾਰ ਵਾਰ ਕਿਹਾ ਜਾਂਦਾ ਸੀ ਕਿ ਛੋਟੀ ਕਮੇਟੀ ਬਣਾ ਕੇ ਸਾਡੇ ਕੋਲ ਆ ਜਾਓ, ਜਿਵੇਂ ਕੋਈ ਤੁਹਾਡੀ ਤਾਲਮੇਲ ਕਮੇਟੀ ਜਾਂ ਕੋਈ ਇਹੋ ਜਿਹਾ ਵਫਦ ਆ ਜਿਹੜਾ ਉਹ ਸਰਕਾਰ ਨਾਲ ਗੱਲਬਾਤ ਕਰਨ ਲਈ ਤਿਆਰ ਹੁੰਦਾ ਪਿਆ ਹੋਵੇ, ਇਹੋ ਜਿਹੀ ਗੱਲਬਾਤ ਹੋ ਰਹੀ ਹੈ ਬੈਠਕ ਵਿੱਚ ਕੋਈ? ਹਰਮੀਤ ਸਿੰਘ ਕਾਦੀਆ, ਕੋਈ ਛੋਟੀ ਕਮੇਟੀ ਸਰਕਾਰ ਨੂੰ ਮਿਲੇ? 9 ਮੈਂਬਰੀ ਸਾਡੀ ਤਾਲਮੇਲ ਕਮੇਟੀ ਹੈਗੀ ਆ, ਜਿਹੜੀ ਤਾਲਮੇਲ ਲਈ ਬਣਾਈ ਸੀ, ਬਹੁਤ ਵੱਡੀ ਜਥੇਬੰਦੀਆਂ ਨੇ ਇੱਕ ਦੂਜੇ ਸਟੇਟਸ ਨੇ, ਉਹ ਤਾਲਮੇਲ ਕਮੇਟੀ ਕੰਮ ਕਰ ਰਹੀ ਆ, ਪਰ ਇਹੋ ਜਿਹਾ ਕੁਛ ਨਹੀਂ, 40 ਨੁਮਾਇੰਦੇ ਸਾਡੇ ਮੀਟਿੰਗ ਦੇ ਵਿੱਚ ਜਾਂਦੇ ਨੇ ਤੇ ਉਹੀ ਜਾ ਕੇ ਉੱਤੇ ਫੈਸਲਾ ਕਰਨ। ਇੱਕ ਆਖਰੀ ਸਵਾਲ ਹਰਮੀਤ ਸਿੰਘ ਕਾਦੀਆ, SKM ਨੂੰ ਕੋਈ ਸਵੈ ਪੜਚੋਲ ਦੀ ਲੋੜ ਹੈਗੀ? ਜਿਹੜਾ ਫੈਸਲਾ ਤੁਸੀਂ ਕੀਤਾ ਹੋਇਆ ਕਿ ਕਿਸੇ ਸਿਆਸਤਦਾਨ ਨੂੰ ਅਸੀਂ ਮੰਚ 'ਤੇ ਚੜ੍ਹਨ ਨਹੀਂ ਦੇਣਾ ਗਾ, ਇਸ 'ਤੇ ਦੁਬਾਰਾ ਸੋਚਣ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ, ਜਾਂ ਤੁਸੀਂ ਆਪਦੇ ਫੈਸਲੇ 'ਤੇ ਖੜ੍ਹੇ ਹੋ ਵੀ ਭਾਈ ਜਿਹੜੀ ਸਿਆਸੀ ਧਿਰਾਂ ਨੇ ਇਸ ਮੋਰਚੇ ਦੀ ਹਮਾਇਤ ਕਰਨੀ, ਉਹ ਆਪਦਾ ਮੋਰਚਾ ਵੱਖਰਾ ਲਾ ਲੈਣ ਅਤੇ ਸਰਕਾਰ 'ਤੇ ਦਬਾਅ ਪਾਉਣ? ਜਿਹੜੀ ਅਸੀਂ ਫੈਸਲਾ ਕੀਤਾ ਵੀ ਇਸ ਸਟੇਜ 'ਤੇ ਸਿਆਸੀ ਬੰਦਾ ਨਹੀਂ ਚੜ੍ਹਨ ਦਿੰਦਾ, ਨਾ ਤਾਂ ਉਹਦੀ ਦੁਬਾਰਾ ਪੜਚੋਲ ਦੀ ਲੋੜ ਆ, ਕਿਉਂਕਿ ਇਹ ਟੋਟਲ ਲੋਕਾਂ ਦਾ, ਕਿਸਾਨਾਂ ਦਾ, ਜਥੇਬੰਦੀਆਂ ਦਾ
ਤੁਸੀਂ ਸਟੇਜ ਬਣਾਈ ਹੈ ਜਾਂ ਤੁਸੀਂ ਕਹਿੰਦਾ ਠੰਡਾ ਹੋਇਆ ਇਹ ਤਾਂ ਠੰਡਾ ਦਰਿਆ ਪਾਉਂਦਾ ਪਿਆ ਬਹੁਤ ਡੂੰਘਾ ਜਿਹੜਾ ਸ਼ਾਂਤ ਦਰਿਆ ਹੁੰਦਾ ਬਹੁਤ ਡੂੰਘਾ ਹੁੰਦਾ ਜਦੋਂ ਇਹ ਵਾਪਸ ਆਇਆ ਤਾਂ ਤੁਸੀਂ ਦੇਖਿਓ ਬੀਜੇਪੀ ਨੇ ਕਿੰਨੀਆਂ ਜੜ੍ਹਾਂ ਵੱਢ ਕੇ ਲੈ ਕੇ ਆਉਂਦਾ ਕਿੰਨੀ ਖਾਰ ਪਾ ਕੇ ਥੱਲੇ ਤੱਕ ਟੋਆ ਪਾ ਕੇ ਆਊਗਾ ਜਿਹੜਾ ਸ਼ਾਂਤਮਈ ਤੁਸੀਂ ਕਹਿੰਦੇ ਹੋ ਵੀ ਹੁਣ ਠੰਡਾ ਹੋਇਆ ਹੋਇਆ ਦਰਿਆ ਡੂੰਘੇ ਦਰਿਆ ਹਮੇਸ਼ਾ ਠੰਡੇ ਹੀ ਵਗਦੇ ਹੁੰਦੇ ਆ ਤੇ ਉਹ ਛੱਲਾਂ ਨਹੀਂ ਮਾਰਦੇ ਹੁੰਦੇ ਬਹੁਤ ਡੂੰਘੇ ਹੁੰਦੇ ਨੇ ਉਹ ਸੁੱਕਣ ਤੋਂ ਬਾਅਦ ਪਤਾ ਲੱਗਦਾ ਵੀ ਕਿੰਨਾ ਡੂੰਘਾ ਟੋਆ ਪੱਟ ਗਏ ਨੇ ਚਲੋ ਬਹੁਤ ਧੰਨਵਾਦ ਹਰਮੀਤ ਸਿੰਘ ਕਾਦੀਆ ਬਹੁਤ ਬੇਬਾਕੀ ਨਾਲ ਤੁਸੀਂ ਜਵਾਬ ਦਿੰਦੇ ਹੋ ਮੈਂ ਉੱਥੇ ਵੀ ਤੁਹਾਨੂੰ ਕਵਰ ਕਰਦਾ ਰਿਹਾ ਉੱਥੇ ਵੀ ਤੁਸੀਂ ਬੜੀ ਬੇਬਾਕੀ ਨਾਲ ਜਵਾਬ ਦਿੱਤੇ ਸੀਗੇ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਇਹ ਸਨ ਹਰਮੀਤ ਸਿੰਘ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਹਰਾਂ ਤੋਂ ਜਿਹੜੇ ਅਸੀਂ ਸਵਾਲ ਕੀਤੇ ਹੈ ਉਹ ਸਵਾਲਾਂ ਦੇ ਵਿੱਚ ਤੁਹਾਨੂੰ ਤਕਲੀਫ ਹੋਈ ਹੋਵੇਗੀ ਕਿ ਹਰਮੀਤ ਸਿੰਘ ਕਾਦੀਆਂ ਨੂੰ ਇਹ ਤਿੱਖੇ ਸਵਾਲ ਕਿਉਂ ਪੁੱਛੇ ਗਏ ਹਰਮੀਤ ਸਿੰਘ ਕਾਦੀਆਂ ਤੋਂ ਇਸ ਤੋਂ ਇਲਾਵਾ ਹੋਰ ਵੀ ਬੜੇ ਸਵਾਲ ਕਰਨੇ ਪੈਂਦੇ ਸੀਗੇ ਪਰ ਵਕਤ ਹੀ ਨਜ਼ਾਕਤ ਹੈ ਉਸ ਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਪਰ ਸੰਯੁਕਤ ਕਿਸਾਨ ਮੋਰਚਾ ਜਾਂ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਉਹ ਕਹਿੰਦੀਆਂ ਅਸੀਂ ਉਹ ਤਿੱਕਰ ਉੱਥੇ ਬੈਠੇ ਜਦੋਂ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਗਏ ਜਿਹੜੀ ਹਰਮੀਤ ਸਿੰਘ ਕਾਦੀਆਂ ਨੇ ਅਖੀਰ ਵਿੱਚ ਗੱਲ ਕਹੀ ਹੈ ਕਿ ਜਿਹੜੇ ਸ਼ਾਂਤ ਦਰਿਆ ਹੁੰਦੇ ਆ ਉਹ ਡੂੰਘੇ ਜ਼ਿਆਦਾ ਹੁੰਦੇ ਆ ਅਤੇ ਜਿਹੜੇ ਛੱਲਾਂ ਨਹੀਂ ਮਾਰਦੇ ਉਹ ਡੂੰਘਾਈ ਜਦੋਂ ਸੁੱਕਣ ਤੋਂ ਬਾਅਦ ਪਤਾ ਲੱਗਦਾ ਕਿ ਟੋਆ ਕਿੱਡਾ ਵੱਡਾ ਕਰਕੇ ਸਰਕਾਰ ਇਸ ਨੂੰ ਕਿਸ ਤਰੀਕੇ ਸਮਝਦੀ ਹੈ ਇਹ ਸਰਕਾਰ ਦਾ ਕੰਮ ਹੈ ਪਰ ਜੋ ਕਿਸਾਨ ਜਿਸ ਤਰੀਕੇ ਨਾਲ ਇੱਥੋਂ ਕਹਿ ਗਏ ਸੀ ਕਿ ਅਸੀਂ 6 ਮਹੀਨੇ ਦਾ ਰਾਸ਼ਨ ਲੈ ਗਏ ਹਾਂ ਉਹ 6 ਮਹੀਨੇ ਦੇ ਰਾਸ਼ਨ ਤੋਂ ਬਾਅਦ ਇਹਨਾਂ ਨੇ ਇਹ ਦੱਸ ਦਿੱਤਾ ਹੈ ਕਿ ਚਾਹੇ ਇੱਥੇ 2 ਸਾਲ ਬੈਠਣਾ ਪਵੇ ਚਾਹੇ 3 ਸਾਲ ਬੈਠਣਾ ਪਵੇ ਅਸੀਂ ਉੱਥੇ ਬੈਠਾਂਗੇ ਹੁਣ ਸਰਕਾਰ ਨੇ ਫੈਸਲਾ ਕਰਨਾ ਇਹਨਾਂ ਨਾਲ ਗੱਲਬਾਤ ਕਦੋਂ ਕਰਨੀ ਹੈ ਇਹ ਡੈਡਲੌਕ ਕਦੋਂ ਤੋੜਨਾ ਅਤੇ ਸਾਰਾ ਕੁਝ ਸਰਕਾਰ 'ਤੇ ਨਿਰਭਰ ਹੈ ਜਦੋਂ ਇਹ ਗੱਲਬਾਤ ਆਪਸ ਤੁਰੇਗੀ ਸ਼ਰਤਾਂ ਨਾਲ ਗੱਲਬਾਤ ਨਹੀਂ ਹੁੰਦੀ ਜੇ ਕਹਿ ਰਹੇ ਆ ਸਰਕਾਰ ਸ਼ਰਤ ਰੱਖ ਰਹੀ ਹੈ ਤਾਂ ਇਹਨਾਂ ਨੂੰ ਵੀ ਸ਼ਰਤ ਤੋਂ ਪਿੱਛੇ ਹਟਣਾ ਪਊਗਾ ਦੋਹਾਂ ਧਿਰਾਂ ਨੂੰ ਥੋੜ੍ਹਾ ਥੋੜ੍ਹਾ ਪਿੱਛੇ ਹਟ ਕੇ ਫਿਰ ਗੱਲਬਾਤ ਦੇ ਟੇਬਲ 'ਤੇ ਆਉਣਾ ਪਊਗਾ ਜੇ ਦੋਨਾਂ ਧਿਰਾਂ ਸ਼ਰਤਾਂ 'ਤੇ ਅੜੀਆਂ ਰਹੀਆਂ ਫਿਰ ਗੱਲਬਾਤ ਨਹੀਂ ਹੋਵੇਗੀ ਫਿਰ ਡੈਡਲੌਕ ਨਹੀਂ ਟੁੱਟੇਗਾ ਦੋਹਾਂ ਧਿਰਾਂ ਨੂੰ ਰਲ ਕੇ ਕੋਈ ਨਾ ਕੋਈ ਹੱਲ ਕੱਢਣਾ ਪਵੇਗਾ ਕਿਉਂਕਿ ਜੇ ਇਹ ਕਿਸਾਨ ਉੱਥੇ ਇੰਨੇ ਮਹੀਨਿਆਂ ਤੋਂ ਉੱਥੇ ਬੈਠੇ ਆ ਤਾਂ ਫਿਰ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਹੈਗੀਆਂ ਉਹਨਾਂ 'ਤੇ ਵੀ ਸਵਾਲ ਹੈਗੇ ਆ ਉਹ ਸਿਰਫ ਬਿਆਨਬਾਜ਼ੀਆਂ ਤੱਕ ਸੀਮਤ ਹੈ ਜਾਂ ਉਸ ਤੋਂ ਇਲਾਵਾ ਕੀ ਉਹਨਾਂ ਨੂੰ ਦਿੱਲੀ ਦੇ ਜਿਹੜੇ ਬਾਕੀ ਬਾਰਡਰ ਪਏ ਉੱਥੇ ਜਾ ਕੇ ਮੋਰਚੇ ਸਾਹਮਣੇ ਚਾਹੀਦੇ ਆ ਜਾਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਵਫਦ ਲੈ ਕੇ ਬਹੁਤ ਸਾਰੇ ਸਵਾਲ ਹੈ ਕਿਸਾਨ ਜਥੇਬੰਦੀਆਂ ਵੱਲੋਂ ਇਹ ਸਿੱਧੇ ਸਵਾਲ ਪਤਾ ਨਹੀਂ ਕਦੋਂ ਪੁੱਛੇ ਜਾਣਗੇ ਪਰ ਸਵਾਲ ਇਹਨਾਂ ਦੇ ਇਹੀ ਹੈ ਜਿਵੇਂ ਹੁਣ ਇਹਨਾਂ ਦਾ ਬਿਆਨ ਹੈ ਕਿ ਪਿੰਡਾਂ ਵਿੱਚ ਸਿਆਸੀ ਲੀਡਰ ਵੜਨ ਦਿੰਦੇ ਨੇ ਇਸ ਬਿਆਨ ਦਾ ਬਹੁਤ ਵੱਡਾ ਮਤਲਬ ਹੈ ਸੰਯੁਕਤ ਕਿਸਾਨ ਮੋਰਚੇ ਵਿੱਚ ਹੋ ਸਕਦਾ ਇਸ ਬਿਆਨ 'ਤੇ ਮਤਭੇਦ ਹੋਵੇ ਪਰ ਇਸ ਮਤਭੇਦ ਦੇ ਵਿਚਾਲੇ ਇਹ ਬਿਆਨ ਵੱਡਾ ਅਤੇ ਸਿਆਸੀ ਲੀਡਰਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ ਕਿ ਕਿਸਾਨ ਜੇ ਇੱਕ ਪਾਸੇ ਹੋ ਗਏ ਤਾਂ ਫਿਰ ਸਿਆਸੀ ਲੀਡਰ ਕਰਨਗੇ ਕੀ ਬਹੁਤ ਧੰਨਵਾਦ